Subscribe to our channel by clicking the subscribe button. Click the bell button and enjoy the latest uploads from our channel. बिस्मिल्लाहिर्रहमानिर्रहीम, अस्सलाम अलैकुम। आप सब हाज़रीन और नाज़रीन को प्यार भरा सलाम, अदाब, खुश रहें, आबाद रहें, हंसते रहें, मुस्कुराते रहें, हंस के दिखाएं। अगर आप यहाँ आके हमारे शो का हिस्सा बनना चाहते हैं, यहाँ बैठ के लाइव शो देखना चाहते हैं, और लाइव शो का कितना मजा आता है पहले जरा आप बताएं, क्लैपिंग करके बताएं जरा। हालांकि अभी शो इन्होंने देखा ही नहीं, पहले ही क्लैप कर दी। ये होता है बात, ये होती है क्लैप निकालने का तरीका। आप भी आना चाहते हैं तो एक नंबर स्क्रीन पर जी, हाँ, 0320-088-7701 पे आप कॉल करें। सुबह 9 बजे से शाम के 6 बजे तक यहाँ कॉल रिसीव की जाएगी और आपको बता दिया जाएगा कि आपने किस दिन कितने बजे कहाँ पे आना है और इस शो का हिस्सा बनना है। अच्छा, मुझे ये बताएं कि कौन लोग फ़ोन करके आए हैं हमारे नंबर पर, कितने लोग हैं? 4, 5, 6, 7, माशाल्लाह। ये जो नंबर मैंने बताया ये तो पाकिस्तान के लिए, आज एक नंबर मैं और बता रहा हूँ जो पाकिस्तान वालों के लिए नहीं है, वो है यूके और यूरोप के रहने वालों के लिए। यूके यूरोप ए प्लस जो हमारा चैनल है उस पे हमारा ये शो जो है वो वहाँ पे चल रहा है और माशाल्लाह बड़ी अच्छी रेटिंग ले रहा है जी। वहाँ बहुत सारे चैनल्स हैं, पाकिस्तानी भी हैं जिसमें इंडियन भी हैं, तो हमारा जो शो है वो माशाल्लाह माशाल्लाह पिछले कुछ महीनों से टॉप पे आ रहा है। तो बहुत सारी फैमिलीज़ जो हैं वो यूरोप से और यूके से पाकिस्तान आती जाती रहती हैं। अगर वो आके जहाँ पाकिस्तान आके इस शो का हिस्सा बनना चाहते हैं तो एक नंबर है जी यूके और यूरोप के नाज़रीन के लिए, 0044-746-741-9366। इस पे आप कॉल करें, ये यूके का नंबर है, और आप उनको बता दें जी कि हम पाकिस्तान जा रहे हैं तो हमने कैसे, किस तरह और कहाँ पर किन से बात करनी है, वो आपको पूरी इंफॉर्मेशन दे देंगे। फिर आप हमारे लिए बड़े ख़ास मेहमान होंगे और हम आपको यहाँ बिठाएंगे, एंटरटेन करेंगे, आप भी इंजॉय करेंगे और हमें भी बड़ी खुशी होगी। फिर आप अपने यूके और यूरोप के जो दोस्त और फैमिलीज़ हैं वो आपको वहाँ पे देखेंगे। अच्छा जी, चलते हैं शो की तरफ। शो आज आप बचपन में सब खेले होंगे जी, चोर सिपाही कौन कौन खेलता रहा है? चोर सिपाही, ये देखें कितने माशाल्लाह, आधे से ज़्यादा लोग और चोर सिपाही खेल चुके हैं। बड़ी मज़ेदार गेम हुआ करती थी, आजकल तो कंप्यूटराइज ज़माना है जी, बच्चे बस घर में ही बैठे रहते हैं, बेड पे बैठ के, सोफे पे बैठ के, और टीवी के आगे ही बहुत सारी गेम्स खेलते रहते हैं। लेकिन हमें बाहर निकलना पड़ता था, गली में खेलना पड़ता था, डांट खानी पड़ती थी मोहल्ले वालों की, माँ बाप की, बड़े भाई की मार खानी पड़ती थी, लेकिन गेम्स हम खेला करते थे। चोर सिपाही एक गेम हुआ करती थी जी, उसमें कुछ लड़के चोर बन जाते थे या कुछ लड़कियां भी खेलती थीं अलग से, लड़के भी अलग से खेलते थे, और जो चोर बन जाते थे अपना लड़के, वो अपने ज़रा शलवारें उठा लिया करते थे पांचे, ताकि भागने में आसानी हो ना सकें, और जो पुलिस वाले बनते थे वो शलवार के अंदर अपनी कमीज़ कर लेते थे तो पुलिस वाला बन गया जी। तो इस तरह की गेम है जी, और ये बहुत सारे लोग जो हैं ये बचपन की बातें हैं बचपन में ही, लेकिन कुछ ऐसे किस्मत के मारे लोग भी होते हैं जो बड़े होके भी यही गेम खेलते हैं, वो ये चोर सिपाही वाले चक्कर में ही पड़े रहते हैं। और हालांकि इसमें कुछ भी नहीं रखा हुआ, यहाँ से निकल आना चाहिए, मेहनत मजदूरी करनी चाहिए जी, मेहनत में बड़ी बरकत है और अल्लाह बहुत कुछ देता है, जो आप सोचते हैं आपको मिल जाता है। लेकिन मेहनत करके आपको मुश्किल लगता है, इस तरह आसान लगता है, लेकिन जो आपके नसीब में है आप हलाल तरीके से लाना चाहते हैं या हराम तरीके से, ये अल्लाह ने आपको इसकी इजाज़त दी हुई है, ये बंदे के अंदर खुद है कि मैंने हलाल तरीके से कमाना है या हराम से। जितना पैसा आपके नसीब में है उसने आना ही आना है, रास्ता आपने खुद इख्तियार करना है। हमारी एक रवायती पुलिस हुआ करती थी पहले पहले, जिनकी काली कमीज़ और पैंट, खाकी पैंट हुआ करती थी, वो अभी भी है लेकिन पंजाब में तब्दील हो गई है, और दूर से ही पता चल जाता था बंदे की चलने फिरने से ही कि बंदा पुलिस वाला होएगा, उसका अपना एक टैका होता था। और देहात में जो स्पेशली काली वर्दी, पतलून और आगे को बहुत सारा निकला हुआ पेट, पुलिस वाला,
और जिसका बहुत ज्यादा पेट है दूर से ही पता लग जाता था ए थानेदार ही होएगा। तो लेकिन अब बड़ी सख्ती है जी, अब उनकी भी फिजिकल ट्रेनिंग होती है और सबको जनाब सुबह सुबह दौड़ भी लगवानी पड़ती है। सबको कहा भी गया है पिछले दिनों, आपने खबर भी सुनी होगी कि अपने पेट कम करें। तो बहुत सारे मसाइल हैं जी उन्हें, ज़ाहिर है खाने से बंदा हाथ नहीं रोक सकता और रोटी चावल छोड़ नहीं सकता, रोटी चावल छोड़ेगा तो पेट अंदर जाएगा, तो लेकिन बड़ा मुश्किल होता है। लेकिन अब बहुत अच्छा हो रहा है। लेकिन इसके अलावा पहले एक ही पुलिस हुआ करती थी, अब बहुत सारी पुलिस है जी, जैसे एलीट फोर्स आ गई है, डॉल्फिन फोर्स है, एंटी टेररिस्ट स्क्वाड भी आ गया है जी। लेकिन इनमें बड़े खूबसूरत और स्मार्ट और पतली पतली कमर तेज करके मुंडे ज़रा हीरो, तो पहले वाला पुलिस वाला होता सी ना वो वखरा ही इंज करके, तो काफ़ी फ़र्क आया है। अब आहिस्ता आहिस्ता तब्दीली आ रही है जी। और ये जो जवान है, अच्छा इनसे डॉल्फिन वालों से वैसे भी दिल करता है बंदा मिल के ज़रा सेल्फी बनवाए। और शुरू शुरू में बहुत सारे फैशन ये शुरू हो गया था कि उनसे रोक के लड़के तस्वीरें बना के अपलोड भी करते रहे हैं। तो अब हमारी जो जो पुलिस है जी, असली पुलिस, जो असली सारे ही असली हैं, लेकिन वो हमने सबसे पहले आँख खोली है तो वही पुलिस देखी है, तो हमारे लिए वही असली है जी। रवायती पुलिस हमारी वो भी अब माशाल्लाह जी बड़े अच्छे हो रहे हैं। लेकिन इसमें ये है कि हम हर वक्त पुलिस वालों को ही कहते रहते हैं, लेकिन उसमें कुछ खराबियां और खामियां हमारी भी हैं। हर मतलब ताली जो है वो दोनों हाथों से बजती है, या तो फिर मुंह आगे कर लो तो एक ही हाथ हो बड़ा है, तो ताली के लिए ज़रा दोनों हाथ चाहिए। अच्छे बुरे लोग हर जगह होते हैं जी, ये नहीं कि उस जगह सारे बुरे लोग हैं, बड़े बड़े अच्छे लोग भी हैं और रोज़ाना कुर्बानियां देते हैं जी अपने मुल्क के लिए, हम लोगों के लिए। उन उन सब शहीदों को हम अपनी तरफ से सलाम पेश करते हैं जी। तो आज का शो जो है जी, इसमें हमने कुछ पुलिस वालों को बुलाया है और कुछ चोरों को बुलाया है, और बड़ा मज़ेदार गुफ्तगू होने वाली है और वो आप इंजॉय करेंगे जी। आप लोगों में भी रिमोट को हाथ नहीं लेना, पाबशीर मैंने आपको कितनी दफ़ा कहा है, ब्रेक पे मैं जाने लगता हूँ फ़ौरन रिमोट नू हाथ पाँदे हो, पीछे करो हाथ, हाँ ठीक है। और भाभी से कहें वो आपको चाय पिलाएं, टीवी चैनल चेंज नहीं करना। तो एक ब्रेक के बाद मिलेंगे जी, पुलिस वाले होंगे और कुछ मुजरिम होंगे, उनसे मज़ेदार बातें होंगी। मिलते हैं एक छोटे से ब्रेक के बाद, क्योंकि हम के कुछ पुलिस वाले होंगे और कुछ मुजरिम होंगे जी। तो आपकी भरपूर तालियों में मैं सबसे पहले बुलाता हूं अपने हमें छिपा लो क्यों? हमारे पीछे पुलिस लगी, पुलिस लगी बेटे। अच्छा माशाल्लाह पुलिस लगी हमें इस तरह इसके पीछे, तो लग रहा था पुलिस लगी है। आप तो यूं आ रहे थे कि पता नहीं जिन्हें गां चिकड़ फिर छुपा लो जिस तरह तुम एक हीरोइन के घर में छुपते रहते हो, हमें इस तरह छुपा लो जैसे तुम फर्श करके ससुराल का वाइपर नहीं छुपाते। सानू इस तरह लका ले जिस तरह सना दे नाल तू बोकल दे विच ओए तू तो लुक गया सी उत्ते थल्ले यार वो गाना था उसमें साडे मगर पुलिस अच्छा सन लुकाल तो अच्छा आप मुजरिम है चोरी करने सामने चुके दौड़े चोरी नहीं की चुके दौड़े दौड़े चुके दौड़े आप छीन के भागते चोरी कहने कहते चोरी छुप के करने वो छुप किसी को पता ना चले वो नहीं की थी आज तक चोरी नहीं की थी नहीं तेरा मोबाइल के धप्पे है ठीक असि चोर नहीं हैगे अच्छा चोर नहीं हो जैसी चोर नहीं कि वैसे पुलिस सब शौक है असि चोर नहीं हैगे असि चोर नहीं हैगे असि साला पण भैया अच्छा सानू लगा ले तेनू हिस्सा दे देंगे कोई हिस्सा नहीं चाहिए मुझे खबरदार क्या चोरी चोरी नहीं करता तू चोरी करो
या चीज उठाओ या सीन के भागो, मुजरम होता है। पिंडी लंडे में मैंने कभी चोरी नहीं की, छांटी करता था। चोरी भी करता है हल्की जी टी शर्ट नहीं जो इतने लाल पट्टी बन के। आप अगर तू सानू पुलिस तू बचा लेगा ना, ते तेरा साडे ते एहसान होएगा, ते जो कहेगा असि करेंगे। नहीं नहीं, आपके पीछे पुलिस क्यों लगी है, सही बताएं करते क्या है? असल गल ओरे आ जा इधर, तेरी लकड़ दी लाता साडे कोल जी। असल जे साडा थोड़ा जिया बिजनेस है की सोशल वर्क कर दे। सोशल वर्क, हां सोशल वर्क, तेरे घर च लोगों दी चीजें छीनना सोशल वर्क? नहीं नहीं नहीं, चीजें तो नहीं छीनदे। देखो घर च ओवर चीजें पईयां ने, एक बंदे कोल दो मोबाइल फड़े ने, एक तां सानू खोना पड़दा है ना। एक बंदे ने दो मोबाइल फड़े, एक बंदे ने दो गाड़ियां रखी, क्यों बिला वजह? पॉकेट इजाजत देती है दो गाड़ियां रखो, आप दो मोबाइल रखो, अल्लाह ने आपको दिया तो आप लें। अच्छा, तो इसमें इसमें साड़ी पॉकेट नहीं इजाजत देती थी, ऐसी कोई है भी ना? ना, ने, दस, बात अच्छे भाई। सदा यानी क्या चोरों तो यानी कोई मुस्तकबिल नहीं है गांव मुल्क के चे। तो आप मेहनत मजदूरी करें ना। ये मेहनत नहीं है, तो जिनकी दो दो गाड़ियां दो दो मोबाइल, ये मेहनत सोने ऐसी मेहनत है कि कई दफा लेके दौड़े हैं, अगो गली बंद बस किधर नु जाना। कितनी बारी चीज चुकी अगले ने कुत्ता खोलता। अच्छा एक बारी तो मैं दौड़े एक चीज लेके, हाय हाय, तो को गली बंद, हाय फिर मैं पिछो कमीज चुक के उत्तर रखी थे नाली तो बह गया। अच्छा वो बंदा मैं आके कहना इधर कुछ चोर तो नहीं आया? हाँ। मैं कह ऐसले नहीं आया, ऐसले नहीं आया, ऐसले कुछ होर आया आया। अच्छा तू चल, मैं भी उधर सामने कर दे रहा। उन्हें कह भी ये तो गो अपने मामलात जाए, ये चोर नहीं, बड़े बड़े मुश्किल काम है। पायलते औरत इस किस्म दी बनदे ने, तो कुत्ते भी पीछे छोड़ देते हैं लोग। कई यारी पढ़े लिखे पेंटा कोटा वाले कुत्ते दी गल कर रहे हैं। अच्छा कुत्ते एडा एडा वड्डा गंजे कुत्ते, गंजे कुत्ते मतलब के भाई ए डिफेंस वाले पासे जाओ ना, पीलियां टी शर्ट पाइया कुत्तियां ने पीछे पीछे पीछे। अच्छा वो मैंने सुना था कि आपके पीछे कुत्ते पड़े हैं। हाँ हाँ, तो कुत्ते ने आपको देखा तो आपसे डर के भाग गया था? उन्होंने ऐसे करके देखा, उन्होंने इन्हें फिर क्या, उन्होंने कहा तो बॉस है कुत्ता भाएं दे पीछे। अच्छा। लगा भाएं ने कुत्ते वाले देखा, कुत्ते ने भाएं वाले देखा। हाँ। फिर मैं क्या तुम दोवे आपस में की देखण डे हो? हाँ। उन्होंने कहा छोटे कुत्ते को पूछ रहे हैं वड्डा कुत्ता केड़ा है। अपने कुत्ते लैके आना आओ जरा, अपने कुत्ते फिर लेके गए अपने कुत्ते लैके गए जी। अच्छा वो मेरे साइकिल दे फेल होया सी ना, ओदे च पौने सी। काका बाबू जी चोरी करना कोई जुर्म नहीं है, आप ईमानदारी से काम मेहनत मजदूरी करो यार, अटे कटे आदमी हो। किड्डी मेहनत लगती है, सिद्धी पिस्तौल गोली मार देवे तो कौन जिम्मेदार है? असीं तो लोगों को बचदे चोरियां करदे, इन्हां गल्लां दा पता ही नहीं, चोरियां करके दौड़े हैं। अच्छा पिछे पुलिस से बंदे ने ऐं करके कंध नूं हथ पायो, कच्ची सी मेरे उत्ते आप ही लाओ कंध मेरे उत्ते ते मैं थल्ले। लेला चुक लिया भैन ने, लेला चुक लिया, लेला लेला चुक लिया, लेले ने हथ चुक दित्ते। मैं इथे रखिया लेला, दो मिनट बाद देखा था कमीज गिली, बुरे हाल बौंके दिहाड़े, वो कि तबीयत नहीं सी ठीक लेले दी। लेले अच्छा, वो तो भाएं दी भी नहीं सी ठीक, वो फिर मैं लेले दे उत्ते बैठा, मैं बदला लिया। अच्छा भाएं लेले दे उत्ते बैठे, भाएं लेले दे उत्ते बैठे, लेले दा स्टिकर बन गया। चोरी करना तो सुने आसान काम नहीं, नहीं लेकिन छह महीने तेन चैनल चुनल भूल जाएंगे, छह महीने साढ़े नाल ला चैनल भूल जाएंगे। हाँ नहीं नहीं, आप जेब कतरे का रोल तू कीता ना? हाँ हाँ कीता, फिल्मों में तो करता रहा। हाँ तो बस वो ही करना। अच्छा फायदा भला किथे होंदा है औरतां दे जेड़े पर्स नहीं खोई दे? हाँ उन्हें च उसमें क्या होता है? सत तो जेबां होंदियां, हर जेब च पैसे लगाए होंदे है, तो कई दफा ते ओ गालां कड्डियां असी बह के। क्यों कख भी नहीं? अच्छा परसों में कुछ नहीं होता, पुरानी लिपस्टिक निकली, ओदा मुंह ही मुंह है। किदा मुंह? ਉਹਦਾ ਔਰਤ ਦਾ ਪਰਸ ਦੇਖਿਆ ਨਾ, ਉਹਦੇ ਮੂੰਹ
ਮੈਂ ਕਿਹਾ ਇਹਦੇ ਕੋਲ ਪੈਸੇ ਬਹੁਤ ਅੱਛਾ ਐਸੀ ਹਸੀਨ ਹੋਏ ਪਰਸ ਖੋ ਕੇ ਦੌੜੇ ਆ ਵਿੱਚ ਮਰੇ ਦਾਦੇ ਦੀ ਫੋਟੋ ਨਿਕਲੀ ਹੈ अच्छा मुझे आप तो भाग जाते होंगे आपसे तो दौड़ा भी नहीं जाता कौन आपसे सोनिया तेन यही तो पता नहीं अच्छा तू अपनी चीज मैंने दे तो मैं निकलता देख ना ए स्टूडियो का गेट बंद करो मैं देखता हूँ किधर से जाता मैं फिर भी निकल जाना निकल तो उठे जड़े दो अगे खड़े होने दो दो ठुड्डे मारने उन्होंने आप हट जाना अगो चोरी करने के बाद पाएं इस किस्म का फकीर बनता उठे मंगन लग पा उठे हाँ ਕਭੀ ਹੋਇਆ ਐਸਾ ਬਾਤ ਹੁਣ ਮੋਬਾਈਲ ਫੜ ਕੇ ਕਰੋ ਜੀ ਜ਼ਰਾ ਤੁਸੀਂ ਇਹ ਕਿਸ ਤਰ੍ਹਾਂ ਇਹ ਫੜਿਆ ਦੇ ਨਾ ਨਹੀਂ ਆਪ ਵੈਸੇ ਬਣ ਕੇ ਦਿਖਾਈ ਲੈ ਵੈਸੇ ਜਦੋਂ ਮੂਡ ਹੀ ਨਹੀਂ ਬਣਨਾ ਚੀਜ਼ ਹੀ ਕੋਲ ਕੋਈ ਨਹੀਂ ਤੇ ਮੂਡ ਹੀ ਨਹੀਂ ਬਣਦਾ ਹਾਂ ਇਹ ਤੁਸੀਂ ਮੋਬਾਈਲ ਦੇਣਾ ਤੁਸੀਂ ਕਹਿੰਦਾ ਚੋਰ ਚੋਰ ਤੇ ਵੇਖਣਾ ਇਹ ਲੋ ਜੀ ਮੋਬਾਈਲ ਇਹ ਮੋਬਾਈਲ ਕਿਹੜਾ ਜਿਹਦੇ ਤੋਂ ਸਵਾਲ ਉੱਤੇ ਫੋਟੋ ਹੀ ਕਿਸੇ ਕੰਮ ਦੇ ਬੰਦੇ ਦੀ ਨਹੀਂ ਹੈ ਨਾ ਮੋਬਾਈਲ ਦਿਓ ਨਾ ਤਰ ਇਹ ਮੋਬਾਈਲ ਨਹੀਂ ਹੁਣ ਨਹੀਂ ਮੇਰਾ ਮੂਡ ਨਹੀਂ ਮੂਡ ਹੀ ਚੋਰ ਉਸ ਲਈ ਸੀ ਇਹ ਨਹੀਂ ਸਾਡੇ ਕੋਲ ਆਪਣੇ ਕੋਲ ਮੋਬਾਈਲ ਹੈ ਅੱਛਾ ਹਾਂ ਐ आप छुप जाए पुलिस ने आना है अभी पुलिस सानू अगर तू छुपा ले मैं ना पुलिस को हाँ। दो नवे मोबाइल पे अच्छा तेन दे देंगे चले मैं जीरो मीटर मोबाइल बगैर मोबाइल के आपको छुपा नहीं मुंह तेरे पानी आया एक बारी जा करके तू कीता भी चलो आप इधर छुप जाए पुलिस आने वाली है इत्थे सामने कुर्सियां थी थल्ले और थल्ले छुप जाओ थल्ले छुप जी छुप जाओ चलिया जांदा नहीं कहंदा मैं तेज दौड़ना कौन तेरे सामने इंजी है ना असि उतो फड़े ते नहीं जावांगे नहीं उतो नहीं फड़े जाओगे पुलिस आए ना ते कहना के भी इत्थे कोई नहीं है इत्थे कोई नहीं थल्ले ते सारियां तारां ही तारां नंग इत्थे ना ना फड़े जाइए मुझे ब्रेक पे जाना खवातीन हज़रात हमारे साथ रहिएगा मिलते हैं एक छोटे से ब्रेक के बाद क्योंकि हम वेलकम बैक खवातीन हज़रात हमारे साथ रहने का बहुत बहुत शुक्रिया ब्रेक से वापस आ चुके हैं पायन हाँ इधर थल्ले भी एक परगा है पिछले पासे को नारे है नहीं टेबल बनाई हुई है अच्छा मैं को पीछे कोई मामा पैणा रहती है पता अले मामा पैणा कितने रहती है यार आप लोगों ने छुपना है या बातें करनी नहीं तो अंदर है की माहौल बनाया है यार ये मेरा ख्याल है तू रहता भी रात इतने ही है और ये सेट लगा हुआ है भाई सेट लगा हुआ है कितने लगा हुआ ये अच्छा इन्हें सेट कहते हैं वो किसका फोन आया किसका फोन चुके हो तो फोन आ गया किसका वो जिधर फोन चुके हो तो आ गया हाँ हेलो हाँ वाल सर अच्छा वो थे और पहुंच रहे पांच मिनट पहुंच रहे हाँ किधर कौन कौन कहते हो तो रोड दे एक्सीडेंट होया आके उन्हें दिया चीज़ा कट दो यार वैसे ये भी अल्लाह माफ करे आजकल क्या जमाना आ गया है उन जख्मियों की मदद करने की बजाय उनकी चीजें उठाना शुरू क्यों मदद ओदी मदद ही कर रहे हैं हाँ। जख्मी अगर दम तोड़ दे तो किधर जानगे चीजें ओदी कौन अबे रिश्तेदारों दे लड़दे फिरनगे रिश्तेदार लड़नगे भी साडियां हां जख्मी अगर मर जाए हां हाँ। कौन ले जाएगा कौन लेके जाएगा लोग ही ले जानगे ना हाँ। कितना बेहतर असि मुस्तहक हासिल है जी ये बात है असि हकदार है इंसानियत तो खत्म होके रह गई है यतीम भी है मस्कीन भी है हाँ। अच्छा आप यतीम और मस्कीन दोनों हैं सास भी नहीं है तेरी तो है नहीं आपकी शादी भी नहीं हुई हाँ जी आप यतीम मस्कीन और रंडवे सारा कुछ है हाँ जी रंडवे रंडवे मैं तेनू क्या हाँ जी तो सास न... अगो देखो पागल होया कहंदा जदों सास नहीं तो फिर रंडवे सास ना होया मेरा शादी यार तो रिश्ता खत्म हो गया है ना ओ क्यों खत्म हो गया सास मरी है ना बीवी तो है ना शादी हुई सी भैन ने पहली रात ही भाभी दे पर्से चो पैसे कर ले अच्छा पता लग गया उनू तो छोड़ के चली गई बस नहीं नहीं एवी चली गई चलेगी वो मैं ज्यादा कट ले सी फिर दे वापस कीते फिर मान जोगी गल
ਦੁਆ ਕਰੋ ਕਿ ਪੁਲਿਸ ਨਾ ਆ ਜਾਵੇ ਕਿਤੇ ਪੁਲਿਸ ਨਾ ਆ ਆਪ ਛੁਪੇ ਰਹੇ ਨਹੀਂ ਆਏਗੀ ਨਹੀਂ ਨਹੀਂ ਇੱਥੇ ਕਿੱਥੇ ਛੁਪ ਜਾਈਏ ਕਿੱਥੇ ਛੁਪ ਜਾਈਏ ਹੁਣ ਥੱਲੇ ਕਿਹੜੀ ਆ ਤੁਹਾਡੇ ਲਈ ਤਾਂ ਮੈਦਾਨ ਇਤਨਾ ਬੜਾ ਚਾਹੀਏ ਮੈਂ ਕਹਾਂ ਸੇ ਨਹੀਂ ਪਾਜੀ ਥੱਲੇ ਤਾਰਾਂ ਬਹੁਤ ਹੈ ਇੱਥੇ ਲੱਗਦਾ ਤੂੰ ਇੱਥੋਂ ਸ਼ਹਿਰ ਨੂੰ ਬਿਜਲੀ ਸਪਲਾਈ ਕਰਦਾ ਇੰਨੀਆਂ ਤਾਰਾਂ ਥੱਲੇ ਜਿਹੋ ਜੀ ਹੈ ਨਾ ਇਹਨੂੰ ਕੋ ਮੈਨੂੰ ਫੜ ਲਾ ਮੈਨੂੰ ਦੱਸ ਦੇ ਤੂੰ ਇੱਥੇ ਚੋਰ ਤੇ ਨਹੀਂ ਵੇਖਿਆ ਨਹੀਂ ਇੱਥੇ ਫਿਲਹਾਲ ਤੇ ਕੋਈ ਚੋਰ ਨਹੀਂ ਆਇਆ ਮੈਂ ਕਦੀ ਤੂੰ ਚੋਰ ਨਹੀਂ ਵੇਖਿਆ ਰੈਂਬੋ ਨਹੀਂ ਚੋਰ ਬਚਪਨ ਤੋਂ ਹੁਣ ਤੱਕ ਇੰਨਾ ਵੱਡਾ ਹੋ ਗਿਆ ਹਾਲੇ ਤੱਕ ਤੂੰ ਚੋਰ ਨਹੀਂ ਵੇਖਿਆ ਰੈਂਬੋ ਜੀ ਆਪ ਉਸ ਤਰਫ ਦੇਖੇ ਜ਼ਰਾ ਆਪ ਉਸ ਤਰਫ ਕੀ ਚੈੱਕ ਕਰ ਲੈਣੇ ਆ ਉਹਨੂੰ ਇੱਧਰ ਬੈਠੇ ਨੇ ਆਣ ਦੇ ਇਹਨੂੰ ਨਹੀਂ ਮੇਰੇ ਕੋਲ ਕੋਈ ਚੋਰ ਲੁਕ ਨਹੀਂ ਸਕਦਾ ਕਿਉਂਕਿ ਮੈਂ ਬਹੁਤ ਤੱਤੀ ਅਫਸਰ ਹਾਂ ਮੈਨੂੰ ਸੱਚ ਸੱਚ ਦੱਸ ਦੇ ਮੈਂ ਇੱਥੋਂ ਤੇਰੀ ਸਾਰੀ ਚੀਜ਼ਾਂ ਚੁੱਕ ਕੇ ਲੈ ਜਾਣੀਆਂ ਨੇ ਤੇ ਥਾਣੇ ਜਾ ਕੇ ਗੱਲ ਹੋਏਗੀ ਤੇ ਥਾਣੇ ਜਾ ਕੇ ਜਿਹੜੀ ਗੱਲ ਹੁੰਦੀ ਪਰਚਾ ਕੱਟਿਆ ਗਿਆ ਤੇ ਕੋਈ ਕੁਛ ਨਹੀਂ ਕਰ ਸਕਦਾ ਮੈਨੂੰ ਦੱਸ ਚੋਰ ਕਿੱਥੇ ਰੈਂਬੋ ਪਤਾ ਕਰਾ ਲਾਂਗੀ ਮੈਂ ਬਹੁਤ ਤੱਤੀ ਇੱਧਰ ਪਾਣੀ ਹੈ ਆਪ ਦੇਖ ਲੈ ਇਸ ਤਰਫ ਕੋਈ ਨਹੀਂ ਹੈ ਸਾਰੀ ਤਲਾਸ਼ੀ ਲੈ ਲਾਂਗੀ ਮੈਨੂੰ ਪਤਾ ਚੱਲ ਜਾਏਗਾ ਚੋਰ ਜਿੱਥੇ ਵੀ ਹੋਏਗਾ ਮੇਰੇ ਸਾਹਮਣੇ ਆ ਜਾਏਗਾ ਲਾਨਤ ਹੈ ਚੋਰ ਤੇ ਲਾਨਤ ਹੈ ਚੋਰ ਤੇ ਹਾਂਜੀ ਚੋਰ ਬਰਾਮਦ ਕਰਾ ਕੇ ਜਾਣਾ ਮੈਨੂੰ ਪਤਾ ਲੱਗਿਆ ਤੇਰੇ ਇੱਥੇ ਦਫ਼ਤਰ ਚ ਸਟੂਡੀਓ ਚ ਚੋਰ ਆਇਆ ਮੈਨੂੰ ਚੋਰ ਬਰਾਮਦ ਕਰਾ ਦੇ ਮੈਂ ਬੜੀ ਤੱਤੀ ਅਫਸਰ ਆ ਆਪ ਅਕੇਲੀ ਆਈ ਹੈ ਇਹ ਸੁਲਾ ਕੌਣ ਮਾਰ ਰਿਹਾ ਚਿੜੀਆਂ ਦੀ ਆਵਾਜ਼ਾਂ ਕਿੱਥੋਂ ਆ ਰਹੀਆਂ ਚਿੜੀਆਂ ਦੀ ਆਵਾਜ਼ ਉਹ ਘੋਂਸਲਾ ਹੈ ਚਿੜੀਆਂ ਦਾ ਇਹ ਰੈਂਬੋ ਤੇਰੇ ਬੜੇ ਇੱਧਰ ਬੈਠੀ ਇੱਕ ਆਸਟ੍ਰੇਲੀਆ ਦੀ ਚਿੜੀ ਹਾਂਜੀ ਜੇ ਮੈਂ ਇੱਥੇ ਤੈਨੂੰ ਕੋਈ ਚੋਰ ਬਰਾਮਦ ਕਰਾ ਲੈ ਮੈਂ ਤੈਨੂੰ ਥਾਣੇ ਲੈ ਜਾਣਾ ਤੇ ਪਰਚਾ ਕੱਟ ਦੇਣਾ ਮੈਨੂੰ ਦੱਸ ਦੇ ਚੋਰ ਚੋਰ ਜੀ ਤੂੰ ਇੰਜ ਨਹੀਂ ਮੰਨਣਾ ਮੈਂ ਆਪਣੀ ਸਪੈਨ ਨੂੰ ਬੁਲਾਨੀ ਆ ਇੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਆਪਣੀ ਭੈਣ ਨੂੰ ਸਪੈਨ ਨੂੰ ਅੱਛਾ ਸਪੈਨ ਸਪੈਨ ਲੈ ਭੈਣ ਨੂੰ ਕਿੱਥੋਂ ਬੁਲਾ ਸਕਦੀ ਆ ਭੈਣ ਤੇ ਮੇਰੀ ਜੇਲ੍ਹ ਚ ਹੈ ਰਜ਼ੀਆ ਰਜ਼ੀਆ ਸਪਣੀ ਰਜ਼ੀਆ ਸਪਣੀ ਡੰਗ ਮਾਰ ਕੇ ਬਰਾਮਦ ਕਰ ਲੈਂਦੀ ਚੋਰ ਨੂੰ ਆਇਆ ਭਾਈ ਨੇ ਤਾਂ ਮੈਂ ਵੇਖਿਆ ਕਿੱਥੇ ਵੇਖਿਆ ਗੈਸਟ ਹਾਊਸ ਨਹੀਂ ਤੂੰ ਵੈਪਰ ਵੂਪਰ ਮਾਰਦਾ ਅੱਛਾ ਗੈਸਟ ਹਾਊਸ ਕੇ ਇਲਾਵਾ ਮੈਂ ਫਿਲਮੇ ਵੀ ਕੀ ਹੈ ਨਹੀਂ ਲੇਕਿਨ ਵੈਪਰ ਮਾਰਨੇ ਤੇ ਕੋਈ ਦਫਾ ਨਹੀਂ ਲੱਗਦੀ ਇਹਦੇ ਦਫ਼ਤਰ ਚ ਆਏ ਨੇ ਚੋਰ ਬਰਾਮਦ ਕਰਾਉਣੇ ਨੂੰ ਚੱਲ ਤੈਨੂੰ ਨਹੀਂ ਪਤਾ ਮੈਂ ਕਿੰਨੀ ਤਖਤੀ ਅਫਸਰ ਆ ਚੱਲ ਛੱਡ ਦਿਓ ਤੁਸੀਂ ਨਾ ਹੁਣ ਬੋਲੋ ਹੁਣ ਮੇਰਾ ਕੰਮ ਸ਼ੁਰੂ ਹੋ ਗਿਆ ਤੁਸੀਂ ਇੱਧਰ ਆਜੋ ਤਫਤੀਸ਼ ਕਰ ਮੇਰੀ ਗੱਲ ਸੁਣੋ ਜਲਦੀ ਦੱਸ ਦਿਓ ਚੋਰ ਕਿੱਥੇ ਆ ਮੇਰੇ ਕੋਲ ਜ਼ਿਆਦਾ ਦੇਰ ਖਲੋਤਾ ਨਹੀਂ ਜਾਂਦਾ ਰੈਂਬੋ ਖਲੋਤਾ ਨਹੀਂ ਜਾ ਅੱਗੇ ਡਿਊਟੀਆਂ ਕਰ ਕਰ ਮੈਨੂੰ ਚੱਕਰ ਆਉਂਦਾ ਹੈ ਨੇ ਰੈਂਬੋ ਇਹ ਕੁਝ ਕੱਚੀਆਂ ਭਿੰਡੀਆਂ ਖਾਣੀਆਂ ਜੀ ਮੈਂ ਕਹਿੰਦੀ ਆ ਚੋਰ ਸਾਡੇ ਹਵਾਲੇ ਕਰ ਦਿਓ ਕਿਉਂਕਿ ਅਸੀਂ ਆਏ ਆਂ ਕਾਨੂੰਨ ਜਿਹੜਾ ਹਮੇਸ਼ਾ ਲੋਕਾਂ ਦੀ ਹਿਫਾਜ਼ਤ ਕਰਦਾ ਜੀ ਜੀ ਤੇ ਚੋਰਾਂ ਨੂੰ ਅਸੀਂ ਫੜਨ ਦੇ ਆ ਮੈਂ ਕਿਹਾ ਰਜ਼ੀਆ ਸਪਣੀ ਹੈ ਬੰਦਾ ਮੈਨੂੰ ਮਸ਼ਕੂਕ ਲੱਗ ਰਿਹਾ ਮੈਨੂੰ ਲੱਗਦਾ ਹੈ ਚੋਰਾਂ ਦਾ ਸਹੂਲਤਕਾਰ ਹੈ ਇਹਨੂੰ ਥਾਣੇ ਲੈ ਜਾਣੇ ਆ ਸਾਰਾ ਕੁਝ ਉਗਲ ਦੇਗਾ ਉੱਥੇ ਨਹੀਂ ਨਹੀਂ ਬੰਦਾ ਤੇ ਚੰਗਾ ਤੈਨੂੰ ਕਿਹਨੇ ਦੱਸਿਆ ਹਾਂ ਤੈਨੂੰ ਕਿਸ ਨੂੰ ਪਤਾ ਮੈਨੂੰ ਪਤਾ ਹੈ ਫਿਲਮ ਸਟਾਰ ਆ ਹੁਣ ਫਿਲਮ ਸਟਾਰਾਂ ਨੂੰ ਅਸੀਂ ਫੜਦੇ ਚੰਗੇ ਲੱਗਨੇ ਆ ਅੱਛਾ ਫਿਲਮ ਸਟਾਰ ਹੈ ਤੂੰ ਇਹਦੇ ਗਾਣੇ ਨਹੀਂ ਵੇਖੇ ਕਿੰਨੇ ਕਿੰਨੇ ਕਰਪਟ ਗਾਣੇ ਇਹਨੇ ਕੀਤੇ ਨੇ ਚੱਲ ਇਹਨੂੰ ਫੜ ਕੇ ਲੈ ਜਾਣੀ ਚੋਰ ਬਰਾਮਦ ਕਰਾ ਦੇ ਨਹੀਂ ਤੇ ਤੈਨੂੰ ਥਾਣੇ ਪਾ ਗੱਡੀ ਚ ਗੱਡੀ ਲਾ ਹਾਂ ਉਹ ਚਾਰ ਜੋ ਗੱਡੀ ਤੱਤੀ ਅਫਸਰ ਆ ਗੱਡੀ 'ਚ ਬੈਠੋ ਭਾਵੇਂ ਤੁਸੀਂ ਅੱਗੇ ਬਹਿ ਜਾਣਾ ਮੈਂ ਪਿੱਛੇ ਬਹਿ ਜਾਾਂਗੀ ਆਪ ਤਲਾਸ਼ੀ ਲੈ ਲੈ ਤਲਾਸ਼ੀ ਕਾਦੀ ਲੈ ਲਈਏ ਕੀ ਮੌਤ ਪਈ ਹੈ ਤੈਨੂੰ ਕੀ ਨਾਂ ਇਹਦਾ ਨਾਂ ਕੀ ਸਪਣੀ ਸਪਣੀ ਰਜ਼ੀਆ ਸਪਣੀ ਬਰਾਮਦ ਕਰਾ ਲੈ ਚੋਰਾਂ ਨੂੰ ਕੀ ਨਾਂ ਰਜ਼ੀਆ ਸਪਣੀ ਤੇ ਉਹਦੇ ਸਾਹਮਣੇ ਖੜੋਤਾ ਇਹਦੇ ਕੋਈ ਟੁੱਟ ਮਾਰ ਕਿੰਨੇ ਚੋਰ ਸਾਡੇ ਹਵਾਲੇ ਕਰ ਦਿਓ ਮੈਂ ਤੇ ਯਕੀਨ ਕਰ ਚੋਰ ਦੇ ਜਿਸਮ ਤੇ ਇਹੋ ਜਿਹੀ ਦੰਦੀ ਵੱਢਣੀ ਆ ਕਿ ਉਹਦੇ ਨੀਲ ਪੈ ਜਾਂਦੇ ਫਿਰ ਗਾਉਂਦਾ ਫਿਰਦਾ ਮੈਂ ਨੀਲ ਕਰਾਈਆਂ ਨੀਲ ਕਰ ਆਪ ਪੂਰੀ ਪੂਰੀ ਤਲਾਸ਼ੀ ਤੋਂ ਲੈ ਨਾ ਆਪਣੇ ਰਜ਼ੀਆ ਸਪਣੀ ਮੈਂ ਤਲਾਸ਼ੀ ਹੁਣ ਲੈ ਲੈਨੇ ਆ ਪੂਰੀ ਤਲਾਸ਼ੀ ਲਈ ਆਪਨੇ ਤਲਾਸ਼ੀ ਸਾਡੇ ਕੋਲ ਸਾਰਾ ਸਾਰਾ ਛਾਣ ਮਿਲ ਕੇ ਆਪ ਤਲਾਸ਼ੀ ਦੇ ਪੂਰੀ
ਅਸੀਂ ਉੱਤੋਂ ਫੜੇ ਗਏ ਅਰੇ ਉੱਥੇ ਮੈਂ ਅਲਾਦੀਨ ਦੇ ਖੋਤੇ ਆ ਉੱਥੇ ਮੈਂ ਅਸੀਂ ਫੜੇ ਗਏ ਚੱਲ ਬਤੂ ਯਾਰ ਅਸੀਂ ਚੇਤ ਨਹੀਂ ਇੱਕ ਮਿੰਟ ਇੱਕ ਹੈ ਔਰਤ ਆਵਾਜ਼ ਦੇਖੋ ਕਿੰਨੀ ਹੈ ਉਸਕੀ ਚਪੇੜ ਕੀ ਬਾਜੀ ਅਸੀਂ ਚੇਤ ਨਹੀਂ ਹੁਣ ਡਿਊਟੀਆਂ ਕਰ ਰਹੇ ਆ ਮੈਂ ਮੈਨੂੰ ਭਰਤੀ ਹੋਈ ਕਿਵੇਂ ਹੋਈ ਹੈ ਜਦੋਂ ਪੁਲਿਸ ਦੀ ਦੌੜ ਨਹੀਂ ਹੁੰਦੀ ਹਾਂ ਤੇ ਮੈਂ ਤੇ 3 ਦਿਨ ਪਹਿਲੇ ਘਰੋਂ ਦੌੜੀ ਸੀ ਬਕਵਾਸ ਕਰ ਰਹੇ ਸਾਡੀ ਜੋੜੀ ਕੈਸੀ ਲੱਗਦੀ ਹੱਥ ਜੋੜੀ ਚੱਲ ਮੈਂ ਸਿੱਧਾ ਹੋ ਜਾ ਅੱਛਾ ਜਾਨ ਇਨ ਮੇ ਸੇ ਕਿਸ ਨੇ ਚੋਰੀ ਸ਼ਹਿਰ ਦੇ ਵਿੱਚ ਬਹੁਤ ਬੜੇ ਕ੍ਰਾਈਮ ਹੋ ਰਹੇ ਤੁਹਾਡੇ ਨਾਂ ਆਉਂਦਾ ਆ ਆਹ ਜਿਹੜਾ ਮੋਟਾ ਇਹਨੂੰ ਮੈਂ ਪਹਿਲੇ ਵੀ ਇੱਕ ਵਾਰੀ ਫੜਿਆ ਇਹਨੂੰ ਮੈਂ ਹੱਥ ਕੜੀ ਲਾਈ ਇਹ ਜ਼ਾਲਮ ਖਿੱਚ ਕੇ ਮੈਨੂੰ ਆਪਣੇ ਘਰ ਲੈ ਗਿਆ ਤੈਨੂੰ ਮੈਂ ਨੀ ਛੱਡਣਾ ਯਕੀਨ ਕਰੋ ਮੈਂ ਖਿੱਚ ਕੇ ਆਪਣੇ ਘਰ ਲੈ ਗਿਆ ਅੱਛਾ ਮੈਂ ਕਿਹਾ ਖੋਲ ਹੱਥ ਕੜੀ ਇਹਨੇ ਮੇਰੀ ਹੱਥ ਕੜੀ ਨਹੀਂ ਖੋਲੀ ਅੱਛਾ ਨਾਲੀ ਦੇ ਵਿੱਚੋਂ ਦੀ ਬਾਹਰ ਇੱਥੇ ਜੁਗਤਾ ਨਾ ਕਰ ਮੈਂ ਤੈਨੂੰ ਦੱਸਾਂ ਜੁਗਤਾ ਦੇ ਤੂੰ ਇੱਥੇ ਕੀ ਫਰਕ ਕਰ ਰਹੀ ਹੈ ਤੂੰ ਮੈਨੂੰ ਜੁਗਤਾ ਕਰ ਮੈਂ ਪੁਲਾ ਸਮੇਂ ਕਰ ਕਿਹੜੀ ਪੁਲਾ ਸਰ ਆਇਸਾ ਅਸੀਂ ਕਿਹੜਾ ਪੁਲਾ ਸਰ 1 ਮਿੰਟ ਬਾਜੀ ਆ ਵੀ ਕਾਨੂੰਨ ਨੂੰ ਹੱਥ ਚ ਲੈ ਆਂਦੇ ਅੱਜ ਬਾਜੀ ਸਪਨੀ ਅਸੀਂ ਜਿਹੜਾ ਸਮਾਨ ਚੋਰੀ ਕਰਨੇ ਆ ਨਾ ਸਭ ਕੁਛ ਬਰਾਮਦ ਕਰਾ ਤੇ ਸਿੱਧਾ ਖੜਾ ਹੋ ਜਾ ਸਿੱਧਾ ਖੜਾ ਹੋ ਪੱਪੂ ਉਰਫ ਦਲਾਵਰ ਦਲਾਵਰ ਦਾਲ ਪਾਓ ਪਾਤੀ ਥੋੜੀ ਜ਼ਿਆਦਾ ਪਾਓ ਬੰਦੇ ਜ਼ਿਆਦਾ ਆਪ ਦੋਨੋ ਭਾਈ ਹੈ ਦਲਾਵਰ ਆਪਕੇ ਅੱਬੂ ਕਾ ਨਾਮ ਹੈ ਹਾਂਜੀ ਹਾਂਜੀ ਅੱਛਾ ਸਾਡੇ ਵਾਲਿਦ ਸਾਹਿਬ ਦਾ ਨਾਮ ਦਲਾਵਰ ਹਾਂਜੀ ਹਾਂਜੀ ਪੱਪੂ ਬਲਦ ਦਲਾਵਰ ਬਲਦ ਦਲਾਵਰ ਇਹ ਦਲਾਵਰ ਪਿਓ ਪਿਓ ਹੀ ਹੁੰਦਾ ਨਾ ਬਾਲਦ ਹਾਂਜੀ ਹਾਂਜੀ ਪਿਓ ਹੀ ਤੁਹਾਨੂੰ ਤਾਂ ਤੁਸੀਂ ਪੁਲਿਸ ਵਾਲੇ ਤੁਹਾਨੂੰ ਕੀ ਪਤਾ ਦਾਲ ਪਾ ਬਦਤਮੀਜ਼ੀ ਨਹੀਂ ਕਰਨੀ ਦਾਲ ਪਾਤੀ ਛਾਪਰ ਡਬਲ ਕਰ ਦੇਣਾ ਦੂਰ ਜਾਣਾ ਤੇਰੇ ਨਾਲ ਮੈਂ ਬਾਅਦ ਚ ਗੱਲ ਕਰਨੀ ਆ ਦਾਲ ਪਾਓ ਪਾਤੀ ਥੋੜੀ ਤਰੀ ਤਾਂ ਪਾਓ ਹਜ਼ਾ ਕਰ ਕੀ ਨਾਮ ਹੈ ਵਾਲਦ ਸਾਹਿਬ ਦਾ ਹਾਂਜੀ ਦਲਾਵਰ ਦਲਾਵਰ ਦਾਲ ਪਾਓ ਦਾਲ ਮੁੱਕ ਗਈ ਹੁਣ ਕੜੀ ਕੁੜੀ ਪਵਾ ਲਾ ਕੋਈ ਫਿਰ ਤੁਸੀਂ ਉਹੀ ਕਹਿਣਾ ਰਜ਼ੀਆ ਸਪਣੀ ਤੁਸੀਂ ਕਾਨੂੰਨ ਨੂੰ ਸਮਝਿਆ ਕੀ ਆ ਨਹੀਂ ਬਾਜੀ ਦਾਲ ਪਾਓ ਮਜ਼ਾਕ ਕਰ ਰਹੇ ਹੋ ਦਾਲ ਪਾਓ ਹੈ ਦਾਲ ਪਾਓ ਮੈਂ ਹੁਣ ਥੋੜੀ ਜਿਹੀ ਆ ਮੈਂ ਜੇ ਹੀ ਪਾਉਣੀ ਮੈਂ ਕਬੂਲ ਨਹੀਂ ਪੁਲਿਸ ਨੇ ਐਟਮਾਂ ਕਰਨ ਦਿਆ ਆ ਹਾਂਜੀ ਦਾਲ ਦਾਲ ਪਾਤੀ ਹਾਂਜੀ ਪਾਤੀ ਦਾਲ ਤੁਹਾਨੂੰ ਮਾਂ ਦੀ ਕਹੀ ਤੁਸੀਂ ਚਨੇ ਦੀ ਪਾਤੀ ਯਾਰ ਇਹ ਕਾਨੂੰਨ ਨੂੰ ਇਜ਼ੀ ਲੈ ਰਹੇ ਹਾਂ ਦਾਲ ਤੇਰਾ ਨਾਮ ਹੈ ਦਲਾਵਰ ਹਾਂਜੀ ਦਲਾਵਰ ਤੇ ਕਿਸੇ ਪਿਓ ਦਾ ਨਾਂ ਲਿਖਾ ਕਿਸੇ ਪਿਓ ਦਾ ਮਤਲਬ ਪਿਓ ਦਾ ਨਾਂ ਤੇਰੇ ਦਾ ਦਲਾਵਰ ਫੇਰ ਦਾਲ ਪਾਓ ਦਾਲ ਪਾਓ ਮੈਂ ਤੇਰੇ ਮੂੰਹ ਤੇ ਪਾ ਦਿਆਂ ਭਾਂਡਾ ਤੇ ਲਿਆ ਕਿੱਥੇ ਪਾਉਣੀ ਦਾਲ ਪਾਓ ਪਾਤੀ ਯਾਰ ਰੋਟੀਆਂ ਫੜ ਲਿਆ ਰੋਟੀਆਂ ਅੱਗੇ ਵੀ ਇੱਕ ਵਾਰੀ ਰੋਟੀਆਂ ਇਹ ਬਾਗਨੇ ਦਾ ਤਰੀਕਾ ਹੈ ਬਾਗਨੇ ਦਾ ਤਰੀਕਾ ਬੇਟੇ ਇਹ ਕਾਨੂੰਨ ਨੂੰ ਈਜ਼ੀ ਲੈ ਰਹੇ ਨੇ ਮੈਂ ਬੜੀ ਤੱਤੀ ਅਫਸਰ ਹਾਂ ਓਏ ਸਾਨੂੰ ਤੱਤੀ ਮੇਰੇ ਸਹੀ ਦੀ
ਤੁਹਾਨੂੰ ਨਹੀਂ ਪਤਾ ਇਹ ਫੁੱਲ ਕਿਸ ਤਰ੍ਹਾਂ ਲੱਗੇ ਨੇ ਬੇਟੇ ਕਿੱਧਰ ਆ ਜਾਓ ਇੱਧਰ ਇੱਧਰ ਬਾਰਿਸ਼ ਹੋਣ ਦਈ ਆ ਉਧਰ ਜਾ ਇੱਕ ਮੁਜਰਮ ਭਾਬੀ ਨਾਲ ਬੈਠੇਗਾ ਮੈਂ ਰਜ਼ੀਆ ਨਾਲ ਬੈਠਾਂਗਾ ਲਾ ਹੱਥਕੜੀ ਲਾ ਇਹਨੂੰ ਕਿਹੜੀ ਭਾਬੀ ਨਹੀਂ ਅਸੀਂ ਇੱਕ ਮਿੰਟ ਪਹਿਲੇ ਬੈਠੇ ਨਾ ਮੈਨੂੰ ਪੂਰਾ ਸ਼ੋਅ ਤਾਂ ਕਰਨੇ ਦੇ ਨਾ ਆਪ ਬੈਠੇ ਬੈਠੇ ਚਲਾ ਜਾ ਤੁਸੀਂ ਇੱਧਰ ਆਓ ਮੇਰੇ ਕੋਲ ਆਓ ਨਾ ਤੁਸੀਂ ਕੌਣ ਤੁਸੀਂ ਇੱਧਰ ਆਓ ਨਹੀਂ ਤੁਸੀਂ ਵੱਡੇ ਅਫਸਰ ਕੋਲ ਬੈਠੋ ਤੂੰ ਪਹਿਲੇ ਵੀ ਇੱਕ ਵਾਰੀ ਮੈਨੂੰ ਖਿੱਚ ਕੇ ਘਰ ਲੈ ਗਿਆ गेट बंद है ये भाग नहीं सकते आप इजी हो जाएं अभी आपसे थोड़ी बातें बातें करेंगे ब्रेक का वक्त है खवातीन और रात हमारे साथ रहेगा मिलते हैं छोटे से ब्रेक के बाद क्योंकि हम वेलकम बैक खवातीन हज़रात हमारे साथ रहने का बहुत बहुत शुक्रिया ब्रेक से वापस आ चुके हैं और अभी तफ्तीश हो रही है जी मुजरमों से ए मोबाइल किस तरह चुके है तू जी ए मोबाइल किस तरह चुके है मैं हुणे बरामद कराया इस तरह बदतमीजी कर रहे हैं तू पुलिस ने इजी ले रहे हैं बेटे बोल ओंज नहीं लगे किस तरह लगे जी थले पिना लाईया ने अच्छा मोहतरमा अपना ਤੁਸੀਂ ਚੋਰ ਨਾਲ ਸ਼ਾਦੀ ਕਰ ਲਈ ਪਤਾ ਹੀ ਨਹੀਂ ਸਾਨੂੰ ਮਾਰ ਕੇ ਕੋਈ ਚੀਜ਼ ਤੇਰਾ ਨਹੀਂ ਨਹੀਂ ਹੁਣ ਮੈਂ ਚੋਰੀਆਂ ਛੱਡ ਦਿੱਤੀਆਂ ਵੇ ਰੈਮ ਨਾ ਮੈਂ ਕਤਰ ਕਰ ਵੱਡੇ ਸਾਹਿਬ ਘੱਟ ਬੋਲਦੇ ਹੁੰਦੇ ਭਾਈ ਤੁਸੀਂ ਇਸ਼ਾਰਾ ਕਰਨਾ ਤੇ ਵੇਖੋ ਇਹਨਾਂ ਦੇ ਛਿੱਤਰ ਪੈਂਦੇ ਕਿੱਦਾਂ ਰਜ਼ੀਆ ਸਪਣੀ ਨਹੀਂ ਨਹੀਂ ਸਪਣੀ ਮੱਥੇ ਵੀ ਲੱਗਣਾ ਨਹੀਂ ਸਪਣੀ ਰਜ਼ੀਆ ਸਪਣੀ ਨਹੀਂ ਜੀ ਮੈਂ ਦੱਸਦੇ ਆ ਅਸੀਂ ਬੜੀਆਂ ਪੁਲਸਾਂ ਵੇਖੀਆਂ ਕਿਹੜੀਆਂ ਬੜੇ ਬੜੇ ਪੁਲਸ ਦਾ ਜਦ ਤੂੰ ਮਲੰਗੀ ਦਾ ਸਾਲਾ ਕਿਹੜੀਆਂ ਵੇਖੀਆਂ ਪੁਲਸਾਂ ਵੇਖੀਆਂ ਮਲੰਗੀ ਦਾ ਉਹ ਔਰਤ ਜ਼ਾਤ ਤੇ ਮੈਂ ਤੈਨੂੰ ਕੁਝ ਕਹਿਣਾ ਨਹੀਂ ਸਮਝੀ ਨਾ ਮੈਨੂੰ ਇੱਕ ਸੀਟਣਾ ਸੀ ਤੇਰੇ ਵਾਲ ਨਹੀਂ ਹੱਥ ਆਉਂਦਾ पढ़िया लिखा लगन दिया केड़ी मजबूरी जेड़ी तेनू कहिंदियां के चोरियां कर ना लिख दे ना अब क्या हुआ जा रो ना मेरा हासा निकल जाना सर अच्छा मुझे एक मिनट इनसे पूछे तो सही ना क्यों करते हैं ये हट्टे कट्टे हैं चोरियां क्यों करते हैं जी चोरियां क्यों नहीं छड़दा मैं तो कुछ भी नहीं छड़दा पाइनर तो सनम बनवाएगा मैं इंज सीधा नहीं होना मेरा ख्याल है ये निकाह तो बाद ही होना ये तो एड़ा चोर है ये नहाने लगे तो साबुन नहीं छड़दा वो भी नाल ले जांदा मेरा ख्याल है मैनू नाल ले जा एने इंज सीधा नहीं होना नहीं इनू कर ले जाओ तुसी ਕਰ ਲੈ ਜੇ ਮੈਂ ਆ ਜਾਣਾ ਸ਼ਾਮ ਨੂੰ ਥਾਣੇ ਦੀ ਗੱਲ ਕਰ ਰਹੀ ਆ ਦੇਖੋ ਜੀ ਗੱਲ ਇਹ ਆ ਕਿ ਚੋਰੀ ਜਿਹੜੀ ਹੈ ਮੇਰਾ ਪੇਸ਼ਾ ਹੈ ਗੁੱਡ ਸੱਚ ਬੋਲੀ ਹੁਣ ਹਾਂਜੀ ਸੱਚ ਬੋਲਾਂਗਾ ਅੱਛਾ ਚੋਰੀ ਤੇਰਾ ਪੇਸ਼ਾ ਹੈ ਹੈਲੋ ਹਾਂਜੀ ਹਾਂਜੀ ਉਹ ਮੇਰੇ ਕੋਲ ਹੀ ਨੇ ਕੌਣ ਨਹੀਂ ਨਹੀਂ ਡੋਂਟ ਵਰੀ ਹੈ ਮਸਲਾ ਹੀ ਨਹੀਂ ਕੀ ਹੈ ਦੱਸੋ ਨਹੀਂ ਨਹੀਂ ਕੋਈ ਨਹੀਂ ਕੌਣ ਹੈ ਅੱਛਾ ਅੱਛਾ ਤੁਹਾਡੇ ਮੀਆਂ ਦਾ ਕਹਿੰਦਾ ਉਹਦਾ ਖਿਆਲ ਰੱਖੀ ਮੈਂ ਕਿਹਾ ਅੱਛਾ ਉਹਦਾ ਖਿਆਲ ਰੱਖੀ ਮਿੱਟੀ ਖਾਂਦੀ ਹੈ चोरी मेरा पेशा है ठीक है कोई मजबूरी नहीं है पेशा करना क्यों है खाना खराबा मजबूरी नहीं थे करना डंडा ना मारी चोरी ਤੁਹਾਡਾ ਪੇਸ਼ਾ ਹੈ ਮੈਨੂੰ ਡੰਡਾ ਮਾਰਨਾ ਤੇ ਮੈਂ ਇਹਦਾ ਗਲਾ ਘੁੱਟ ਦੇਣਾ ਮੈਂ ਦੱਸ ਦਿਆਂ ਅੱਛਾ ਸਿਰਫ ਚੋਰੀ ਤੁਹਾਡਾ ਪੇਸ਼ਾ ਤੇ ਅਸੀਂ ਤੁਹਾਡੇ ਪਿੱਛੇ ਰੋ ਇੰਨਾ ਦੌੜਦੇ ਆ ਯਕੀਨ ਕਰ ਸਾਹ ਚੜ ਜਾਂਦਾ ਸਾਨੂੰ ਤੁਹਾਨੂੰ ਪਤਾ ਨਹੀਂ ਮੈਂ ਥਾਣੇ ਚ ਲਿਜਾ ਕੇ ਕਿੰਜ ਦਾ ਪਾਂਜਾ ਲਾਣਾ ਤੁਸੀਂ ਸਾਰਾ ਕੁਝ ਉਗਲ ਦੇਣਾ ਕੀ ਚੁੱਕਿਆ ਤੁਸੀਂ ਪਾਂਜਾ ਕੁਲਚਿਆਂ ਦਾ ਕੁਲਚਿਆਂ ਦਾ ਕਿਹੜਾ ਚਿੱਤਰਾਂ ਦਾ ਪਾਂਜਾ ਲਾਣਾ ਚਿੱਤਰ ਮਰ ਕੁਛ ਵੀ ਨਹੀਂ ਉਹ ਮੈਂ ਤਾਂ ਤੂੰ ਤਾਂ ਖਾਦੇ ਨਹੀਂ ਨਾ ਅਜੇ ਹਾਂ ਕੁਛ ਵੀ ਨਹੀਂ ਹੁੰਦਾ ਅੱਛਾ ਪਹਿਲੇ ਚਿੱਤਰ ਦਾ ਪਤਾ ਲੱਗਦਾ ਅੱਛਾ ਬਾਅਦ ਚ ਸੁਣ ਬਾਬਾ ਸੁਣ ਕੋਈ ਇੱਜ਼ਤ ਵਾਲਾ ਕੰਮ ਕਿਉਂ ਨਹੀਂ ਕਰਦਾ ਜੀ ਇੱਜ਼ਤ ਵਾਲਾ ਕੰਮ ਕਿਉਂ ਨਹੀਂ ਕਰਦਾ ਕੋਈ ਇਹ ਬੇਇੱਜ਼ਤੀ ਵਾਲਾ ਆਹੋ ਤੇ ਹੋਰ ਤੈਨੂੰ ਕੀ ਹੋ ਰਿਹਾ ਤੇਰੇ ਕੋਲ ਹੈ 1.5 ਲੱਖ ਦਾ ਮੋਬਾਈਲ ਅਸੀਂ ਨਹੀਂ ਦੇਖੋ ਮੈਂ ਇੱਕ ਇੱਜ਼ਤਦਾਰ ਅਫਸਰ ਹਾਂ ਹੈ 1.5 ਲੱਖ ਦਾ ਮੋਬਾਈਲ ਨਹੀਂ ਇਹ ਲੈ ਲਾਂਗਾ ਹਾਂ ਸਦਕੇ मुस्कुराहट लिया मामे लाया सीधा इधर सपड़ी छोटे भरा मेरे हाथ ना लाई मैं तेरे हाथ की तेरे भरा दी तारा नंगिया ने देखो मैं चाहना अगर मेरा कोई अच्छा घर बस जाए
ਅੱਛਾ ਮੈਂ ਚੋਰੀਆਂ ਛੱਡ ਦਿਆਂਗਾ ਰਜ਼ੀਆ ਸਪਰੀ ਡਕੈਤੀਆਂ ਸ਼ੁਰੂ ਅੱਛਾ ਇਹ ਤੈਨੂੰ ਕੈਸੀ ਲੱਗਦੀ ਮੇਰੀ ਸਪੈਣ ਜੀ ਉਹਦੇ ਨਾਲ ਵਿਆਹ ਕਰ ਲੈ ਕੈਸੀ ਉਹ ਵਿਆਹ ਇੱਥੇ ਕਰਨ ਆਇਆ ਸੀ ਮੁਜਰਮ ਫੜਨ ਆਇਆ ਤੂੰ ਮੈਨੂੰ ਦੱਸ ਕੈਸੀ ਲੱਗਦੀ ਸਾਡੀ ਸਪੈਣ ਤੈਨੂੰ ਹੈ ਜੀ ਆਹੋ ਇਹ ਮੈਨੂੰ ਜ਼ਹਿਰ ਲੱਗਦੀ ਪਾਗਲ ਸਮਝਿਆ ਮੇਰੇ ਸਮਾਨ ਚੁੱਕ ਕੇ ਦੌੜ ਜਾਏ ਕੌਣ ਜ਼ਿੰਮੇਵਾਰ ਹੈ ਚੋਰ ਇੱਕ ਜ਼ਿੰਦਗੀ ਇੱਕ ਕੰਮ ਛੱਡ ਦੇਗਾ ਬੁਰਾ ਇਸ ਤੋਂ ਅੱਛੀ ਨਹੀਂ ਗੱਲ ਅੱਛਾ ਚੋਰੀ ਛੱਡ ਦੋਗੇ ਸ਼ਾਦੀ ਕੇ ਬਾਅਦ ਛੋੜ ਦੋਗੇ ਡਕੈਤੀ ਸ਼ੁਰੂ ਕਰ ਦੇ ਅਬ ਅਕੇਲੇ ਦੇਖ ਲੈ ਅਕੇਲੇ ਰਹਤੇ ਹੋ ਗੱਡੀ ਚ ਪਾਏ ਨੂੰ ਗੱਡੀ ਚ ਪਾ ਕਿ ਇੰਨੀ ਜਗ੍ਹਾ ਨਹੀਂ ਹੈਗੀ ਇਹਨੇ ਵੱਡੀ ਵੱਡੀ ਗੱਡੀ ਮੰਗਾਓ ਜਿੱਚ ਮੱਝਾਂ ਨਹੀਂ ਖੜੀਆਂ ਲੈ ਮੈਂ ਕਹਿ ਰਹੀ ਹਾਂ ਨੂੰ ਗੱਡੀ ਚ ਪਾ ਪਿਛਲੀ ਵਾਰ ਵੀ ਇਹਨੂੰ ਮੈਂ ਗੱਡੀ ਚ ਪਾਇਆ ਤੇ ਮੈਂ ਆਪ ਖਲੋ ਕੇ ਗਈ ਵਿੱਚ ਜਗ੍ਹਾ ਹੀ ਨਹੀਂ ਬਜੀ ਮੈਂ ਕਿੱਥੇ ਬੈਂਦੀ ਅੱਛਾ ਆਪ ਇਹਨੂੰ ਕਿਤਨੀ ਦਫਾ ਪਕੜ ਚੁੱਕੇ ਆ ਫਿਰ ਛੋੜ ਕਿਉਂ ਦਿੱਤੇ ਇਹ ਆਪ ਦੀ ਮੁਜਰਮ ਆ ਹਾਂ ਚੋਰ ਜਿਹੜਾ ਹੁੰਦਾ ਮੈਂ ਤੁਹਾਨੂੰ ਸਹੀ ਗੱਲ ਦੱਸਣਾ ਜਿਹਦੀ ਚੋਰੀ ਹੁੰਦੀ ਹੈ ਉਹ ਕੀ ਹੁੰਦੇ ਆਪਣਾ ਇੱਕ ਤਾਂ ਹੁੰਦਾ ਨਾ ਆਪਣਾ ਮੁਜਰਮ ਤੇ ਦੂਜੇ ਹੁੰਦੇ ਗਵਾਹ ਇਹ ਚੋਰ ਦਾ ਗਵਾਹ ਕੋਈ ਨੀ ਬਣਦਾ ਕੈਸੀ ਪੁਲਿਸ ਵਾਲੀ ਹੈ ਉਹਨੂੰ ਇਹ ਨੀ ਪਤਾ ਵੀ ਦੂਜੇ ਕੌਣ ਹੁੰਦੇ ਆ मैडम आपसे मैं पूछना चाह रहा हूँ ये जो दफा पकड़े जाते हैं हाँ जी। ये वापस आके फिर वही काम क्यों करते हैं नसीहत क्यों नहीं लेते ऐसे इल्जाम लाया कोई दो लाख दी चोरी की ना जी मौके फड़े गए लख दिता ਕਿਨੂੰ ਪਤਨੀ ਗਲੀ ਜੋ ਗਏ ਨਹੀਂ ਨਹੀਂ ਮੈਂ ਪੁੱਛ ਰਹਾ ਹਾਂ ਜੋ ਜੇਲ੍ਹ ਮੇ ਜਾਤੇ ਹੈ ਜਿਨਕੋ ਸਜ਼ਾ ਹੋ ਜਾਤੀ ਹੈ ਹਮਾਰੇ ਯੋ ਮੁਜਰਮ ਜੋ ਹੈ ਯੇ ਸਜ਼ਾ ਪਾਨੇ ਕੇ ਬਾਅਦ ਉਸਸੇ ਜ਼ਿਆਦਾ ਬੜਾ ਕ੍ਰਾਈਮ ਕਰਤੇ ਹੈ ਦੇਖੋ ਜੀ ਅੱਜ ਕੱਲ ਦੇ ਮੁਜਰਮ ਬੜੇ ਟੈਕਨੀਕਲ ਹੋ ਗਏ ਨੇ ਹਾਂਜੀ ਇਹ ਜਦੋਂ 4 6 12 ਬੰਦੇ ਇਕੱਠੇ ਹੋ ਜਾਂਦੇ ਨੇ ਅਸੀਂ ਪੁੱਛਿਓ ਕਹਿੰਦੇ ਅਸੀਂ ਹਾਂਡੀ ਪਕਾ ਰਹੇ ਆ ਉਹ ਪਤਾ ਲੱਗਦਾ ਉਹ ਗਰੁੱਪਿੰਗ ਕਰ ਰਹੇ ਨੇ ਅੱਛਾ ਜੇਲ੍ਹ ਦੇ ਅੰਦਰ ਗਰੁੱਪਿੰਗ ਹੁੰਦੀ ਹੈ ਹਾਂਜੀ ਉੱਥੇ ਜਾ ਕੇ ਗਰੁੱਪ ਬਣਾ ਲੈਂਦੇ ਨੇ ਇਹ ਵਾਈਦ ਪਾਈਏ ਜਿਹੜਾ ਕੋਈ ਗਰੁੱਪ ਨਹੀਂ ਬਣਾ ਸਕਦਾ ਕੱਲਾ ਵੀ ਬੈਠਾ ਹੋਇਆ ਤੇ ਲੱਗਦਾ ਗਰੁੱਪ ਬਣ ਗਿਆ ਛੋਟਾ ਮੁਜਰਮ ਜੋ ਹੈ ਉਹ ਜੇਲ੍ਹ ਜਾ ਕੇ ਬੜਾ ਮੁਜਰਮ ਬਣ ਜਾਂਦਾ ਹੈ ਆਪ ਬਤਾਏ ਨਾ ਜੇਲ੍ਹ ਚ ਜਾਈਦਾ ਹਾਂਜੀ ਜੇਲ੍ਹਾਂ ਦੇ ਵਿੱਚ ਜਿਹੜੇ ਵੱਡੇ ਗੁਰਕੇ ਪਹਿਲੇ ਅੰਦਰ ਬੰਦ ਹੁੰਦੇ ਨੇ ਹਾਂਜੀ ਉਹ ਫਿਰ ਸਾਨੂੰ ਟ੍ਰੇਨਿੰਗ ਦਿੰਦੇ ਨੇ ਉਹ ਕਹਿੰਦੇ ਨੇ ਕਿ ਇਹਨੂੰ ਕਿਸ ਤਰ੍ਹਾਂ ਹੋਏਗਾ ਇਹਨੂੰ ਇੰਜ ਕਰੋਗੇ ਤੁਸੀਂ ਛੋਟੀਆਂ ਚੋਰੀਆਂ ਕਰਦੇ ਹੋ ਇਹ ਤਰੀਕਾ ਕਾਰ ਹੈ ਇੱਕ ਬੰਦਾ ਅੰਦਰੋਂ ਸਾਡਾ ਸਰਗਨਾ ਬਣ ਜਾਂਦਾ ਇਕਰਾਰੇ ਜੁਰਮ ਲਿਖ ਲੈ ਬਾਹਰ ਠਹਿਰ ਜਾ ਇਕਰਾਰੇ ਜੁਰਮ ਇਕਰਾਰੇ ਜੁਰਮ ਲਿਖ ਲੈ ਨਾਲ ਲਿਖ ਲੈ ਨਾਲ 3 ਕਿਲੋ ਚਨੇ ਲਿਖ ਲੈ 50 ਨਾਨ ਲਿਖ ਲੈ ਹਾਂ ਕਿਉਂ ਤੇਰੇ ਅੱਬੇ ਦੇ ਕੋਲ ਹੁੰਦਾ ਜੀ ਬੜੀ ਪਤਾ ਦੱਸ ਅੱਛਾ ਤਾਂ ਛੋਟੇ ਮੁਜਰਮ ਕੋ ਬੜਾ ਬਣਾਤੇ ਹੈ ਜੋ ਪਹਿਲੇ ਸੇ ਅੰਦਰ ਹੋਤੇ ਜੀ ਜਿਹੜੇ ਪਹਿਲੇ ਅੰਦਰ ਗੁਰਕੇ ਹੁੰਦੇ ਉਹ ਬਣਾਉਂਦੇ ਤੋ ਇਸਕਾ ਕੋਈ ਹੱਲ ਨਹੀਂ ਹੈ ਸਰ ਆਪ ਹਾਲ ਕਾਲ ਜੀ ਰਹਿ ਬਸ ਮੇਰੀ ਗੱਲ ਸੁਣੋ ਅਹੀਂ ਤੇ ਪਰਚਾ ਦੇਣਾ ਹੁੰਦਾ ਮੁਜਰਮ ਤੇ ਹਾਂ ਪਰਜਾ ਦੇ ਕੇ ਤੇ ਅਹੀਂ ਜੇਲ੍ਹ ਭੇਜ ਦੇਣਾ ਠੀਕ ਹੈ ਅੱਗੋਂ ਹੁਣ ਮਦਈ ਕੋ ਬਣਦਾ ਨਹੀਂ ਇਹਦਾ ਚੋਰਾਂ ਦਾ ਕੋਈ ਨਹੀਂ ਏਡਾ ਬਣਦਾ ਇੱਕ ਦੋ ਤਰੀਕਾਂ ਪੈਂਦੀਆਂ ਬਾਹਰ ਆ ਜਾਂਦੇ ਨੇ ਵਕੀਲ ਵਕੂਲ ਕਰਕੇ ਇਹ ਆਦੀ ਮੁਜਰਮ ਆ ਇਹ ਯਕੀਨ ਕਰ ਮੋਟਾ ਕੋ ਅਜਦਾ ਨਹੀਂ ਇਹ ਬਚਪਨ ਤੋਂ ਹੀ ਆਪਣੀ ਮਾਂ ਦੇ ਪੈਸੇ ਚੁੱਕਦਾ ਹੁੰਦਾ ਇਹ ਆਪਣੀ ਮਾਂ ਦੇ ਪੈਸੇ ਚੁੱਕਦੇ ਨੇ ਤੈਨੂੰ ਕੀ ਤਕਲੀਫ ਹਾਂ ਨਹੀਂ ਮਾਂ ਦੇ ਪੈਸੇ ਚੁੱਕਦਾ ਮਾਂ ਜਦੋਂ ਡਿੱਗਦੀ ਸੀ ਉਹਨੂੰ ਨਹੀਂ ਸੀ ਚੁੱਕਦਾ ਤੂੰ ਮੈਂ ਵਾਲੀਆਂ ਪਾਈਆਂ ਨੇ ਫਿਰ ਇਹਨੂੰ ਸਾਰੀ ਪੁਲਿਸ ਛੇੜਨ ਲੱਗ ਗਈ ਸੀ ਕਿਸ ਤਰ੍ਹਾਂ ਸ਼ਿਦੌਲੇ ਸ਼ਾਹ ਦੀ ਚੂਈ ਫਿਰ ਇਹਨੇ ਲਾ ਦਿੱਤੀ ਬਰੀ ਮਾਮ ਚੱਲੀ ਗੱਡੀ ਟੇਪ ਲੱਗੀ ਤੁਸੀਂ ਮੇਰੇ ਖਾਨਦਾਨ ਦਾ ਬੇਟਾ ਲਿਖੋ ਲਿਖਿਆ ਸਾਰਾ ਇਹਨਾਂ ਨੂੰ ਮੋਬਾਈਲਾਂ ਤੋਂ ਟ੍ਰਾਈਸ ਕਰੀਦਾ ਕੀ ਕਰੀਦਾ ਟ੍ਰਾਈਸ ਮੋਬਾਈਲਾਂ ਤੋਂ ਟ੍ਰਾਈਸ ਕਰੀ ਅੱਜ ਕੱਲ੍ਹ ਮੋਬਾਈਲ
ਮੋਬਾਈਲ ਮੇਰੇ ਹੱਥੇ ਚੜਦੇ ਨਾ ਸਪਣੀ ਟਰੈਸ ਦੀ ਇਹ ਸਪਣੀ ਹੈ ਅੱਛਾ ਜਾਨ ਪਤਾ ਜਾਨ ਖਬਰਦਾਰ ਇਹਨੂੰ ਸਮਝਾ ਲੈ ਜਾਨ ਜਾਨ ਅੱਛਾ ਇੱਕ ਮਿੰਟ ਤੇਰੀ ਐਦਕੀ ਜਿਹੜੀ ਗ੍ਰਿਫਤਾਰੀ ਹੋਣੀ ਨਾ ਨਾ ਕਾਬਲੇ ਜ਼ਮਾਨਤ ਗ੍ਰਿਫਤਾਰੀ ਹੋਣੀ ਔਰ ਸਿਰ ਇਹਦਾ ਮਤਲਬ ਇਹ ਹੈ ਕਿ ਜ਼ੁਲਫਾਂ ਦਾ ਗ੍ਰਿਫਤਾਰ ਹੋ ਜਾਵਾਂਗਾ ਓਏ ਹਾਏ ਜ਼ੁਲਫਾਂ ਅੱਛਾ ਇੱਕ ਮਿੰਟ ਮੈਨੂੰ ਚੋਰੋਂ ਸੇ ਪੁੱਛਣਾ ਹੈ ਜੀ ਮੋਬਾਈਲ ਤੋਂ ਅੱਜ ਕੱਲ ਬਿਕਤੇ ਨਹੀਂ ਹੈ ਕਿਉਂ ਨਹੀਂ ਇਹ ਬਲੌਕ ਹੋ ਜਾਂਦੇ ਹਨ ਜੋ ਵੀ ਓਪਨ ਕਰਤਾ ਹੈ ਉਹ ਪਕੜਾ ਜਾਂਦਾ ਹੈ ਉਹ ਸਾਰੇ ਤੇ ਬੜੇ ਬੜੇ ਲੋਕ ਬੈਠੇ ਨੇ ਆਪ ਕੀ ਕਰਦੇ ਹੋ ਕੀ ਕਰਦੇ ਹੋ ਮੋਬਾਈਲਾਂ ਉੱਪਰ ਭਾਈ ਜਾਨ ਤੇ ਬੜੇ ਬੜੇ ਲੋਕ ਬੈਠੇ ਨੇ ਤੁਸੀਂ ਬੰਦ ਟਰੈਕਰ ਲਗਾਇਆ ਮੋਬਾਈਲ ਨੂੰ ਹਾਂ ਲਿਆਓ ਦਿਓ ਇੱਥੇ ਬੈਠੇ ਨਾ ਖੋਲਦੀ ਸਨ ਫੜ ਲੈਣ ਹਾਂ ਖੋਲ ਦਿੰਦਾ ਇਹ ਤਾਂ ਖੋਲ ਦਿੰਦਾ ਇਹ ਤਾਂ ਗੱਡੀਆਂ ਦੇ ਇੰਜਣ ਖੋਲ ਦਿੰਦਾ ਮੈਂ ਕਹਿੰਦਾ ਰੈਂਬੋ ਸਾਹਿਬ ਮੈਨੂੰ ਉਰਦ ਮੇਰੇ ਇੱਥੇ ਚੜ ਨਾ ਵੀ ਖੋਲਣਾ ਮੈਂ ਤੈਨੂੰ ਦੱਸਦਾ ਮੈਨੂੰ ਇੱਕ ਥਾਣੇ 'ਚ ਵੱਡੇ ਤਫਸ਼ੀਸ਼ੀ ਨੇ ਕਿਹਾ ਉਹਨੇ ਕਿਹਾ ਚੋਰ ਨੂੰ ਨਹੀਂ ਚੋਰੀ ਦੀ ਮਾਂ ਨੂੰ ਫੜੋ ਹਾਂ ਮੈਂ ਇਹਨਾਂ ਦੇ ਘਰ ਗਿਆ ਇਹਦੀ ਮਾਂ ਮਰੀ ਇਹਦੇ ਪਿਓ ਨੇ ਮੈਨੂੰ ਫੜ ਲਿਆ ਰਾਤ ਬ੍ਰੇਕ ਹਮਾਰੇ ਸਾਥ ਰਹੇਗਾ ਮਿਲਤੇ ਹੈ ਛੋਟੇ ਸੇ ਬ੍ਰੇਕ ਕੇ ਬਾਅਦ ਕਿਉਂਕਿ ਹਮ ویلکم بیک خواتین و حضرات ہمارے ساتھ رہنے کا بہت بہت شکریہ بریک سے واپس آ چکے ہیں اور باتیں ہو رہی ہیں اچھا جی آپ کو کچھ سہولتیں ملی ہیں یا ابھی تک ویسے ہی سلسلہ چل رہا ہے ہاں جی بڑیاں سہولتیں ملی ہیں جی رات اگر گڈی بند ہو جائے تو چور دی گڈی تے جانے ہیں اسی اگے چھاپا مارن نہیں تھانے تے بڑے ودیا ہو گئے ہیں کمپیوٹرائز کرتے ہیں سارے تھانے انہاں اچھا میں پہلے سی ڈالفن پولیس چ ਨਹੀਂ ਲੋਕ ਇੱਧਰ ਸੇ ਉੱਧਰ ਜਾ ਰਹੇ ਆ ਆਪ ਉੱਧਰ ਸੇ ਇੱਧਰ ਆਏ ਉੱਧਰ ਲੱਗੀ ਸੀ ਨਾ ਡਾਰਫਲ ਪੁਲਿਸ ਚ ਹਾਂ ਇਹ ਕਹਿੰਦੀ ਸੀ ਵੀ ਵੱਡੀ ਗੱਡੀ ਜਿਹੜੀ ਹੈ ਨਾ ਮੋਟਰਸਾਈਕਲ ਦਿੱਤੀ ਇਹਦੇ ਚ ਪਾਣੀ ਪਾਓ ਮੈਂ ਵਿੱਚ ਐਂ ਕਰਕੇ ਫੇਰਾਂ ਤਾਂ ਮੈਂ ਡਾਲਫਨ ਮਹਿਸੂਸ ਹੋਵਾਂਗਾ ਨਹੀਂ ਡਾਲਫਨ ਪੁਲਿਸ ਚ ਸੀ ਮੈਂ ਤੇ ਉਹ ਮੋਟਰਸਾਈਕਲ ਬੜਾ ਵਜ਼ਨ ਸੀ ਮੇਰੇ ਕੋ ਚੱਲਦਾ ਨਹੀਂ ਅੱਛਾ ਮੈਂ ਕਿਹਾ ਜਾਂ ਮੈਨੂੰ ਡਰਾਈਵਰ ਦਿਓ ਜਾਂ ਮੈਨੂੰ ਸਾਈਕਲ ਦਿਓ ਉਹਨਾਂ ਨੇ ਫਿਰ ਤਿੰਨ ਪਹੀਆਂ ਵਾਲੀ ਸਾਈਕਲ ਦਿੱਤੀ ਹੋਰ ਬਾਜੀ ਮੈਨੂੰ ਛੱਡਦੀ ਹੈ ਕਿ ਨਹੀਂ ਤੂੰ ਤੈਨੂੰ ਨਹੀਂ ਮੈਂ ਛੱਡਣਾ ਤੂੰ ਐਡਾ ਸੋਹਣਾ ਮੁੰਡਾ ਆਪੇ ਕਿਉਂ ਜ਼ਿੰਦਗੀ ਬਰਬਾਦ ਕਰਨ ਦਿਆ ਅੱਗੋਂ ਮੁਸਤਕਬਿਲ ਜਿਹੜਾ ਤੇਰਾ ਅਜੇ ਤੇ ਸ਼ੁਰੂ ਹੁੰਦਿਆਂ ਤੇ ਚੋਰੀਆਂ 'ਚ ਪੈ ਗਿਆ ਕਿਉਂ ਕਰਨਾ ਚੋਰੀਆਂ ਕਿਉਂ ਹੈ ਚਲੋ ਇਹ ਤਾਂ ਗੱਲ ਸਮਝ ਆਉਂਦੀ ਹੈ ਚੋਰੀਆਂ ਕਿਉਂ ਕਰਨਾ ਪ੍ਰੋਫੈਸਰ ਹੋਣਾ ਚਾਹੀਦਾ ਸੀ ਮਹਿੰਦੀ ਹੱਸਣ ਲੱਗਿਆ ਕਰਦਾ ਤੂੰ ਚੋਰੀਆਂ ਪਰੇ ਚਲਾ ਜਾ ਮੇਰਾ ਦਿਮਾਗ ਫਿਰ ਗਿਆ ਹਜਾ ਕਿਉਂ ਨੀ ਆਉਂਦੀ ਤੈਨੂੰ ਕਿਉਂ ਕਰਨਾ ਚੋਰੀਆਂ ਐਸ ਪਿੰਡੇ ਨਾਲ ਤੇ ਕਿਹੜੇ ਪਿੰਡੇ ਨੰਗੇ ਪਿੰਡੇ ਕਰਿਆ ਕਰ ਛੱਡੋ ਤੁਸੀਂ ਮੇਰਾ ਕੁਝ ਸੋਚੋ ਤੁਸੀਂ ਡਿਗਰੀ ਹੈ ਤੇਰੇ ਕੋਲ ਹਾਂਜੀ ਡਿਗਰੀ ਬੀ ਏ ਪਾਸ ਅਸਲੀ ਆ ਕਿ ਜਾਲੀ ਅਸਲੀ ਆ ਨਾ ਬੀ ਏ ਪਾਸ ਤੇਰੇ ਕੋਲ ਡਿਗਰੀ ਹੈ ਤੇਰੇ ਕੋਲ ਡਿਗਰੀ ਹੈ ਹੈ ਤੇਰੇ ਕੋਲ ਡਿਗਰੀ ਤੇ ਮੈਂ ਹੋਰ ਆਪਣਾ ਗੇਮ ਬੇਸ ਤੇ ਭਰਤੀ ਹੋਈ ਆ ਨਹੀਂ ਡਿਗਰੀ ਹੈ ਤੇਰੇ ਕੋਲ ਡਿਗਰੀ ਹੈਗੀ ਤੇ ਭਰਤੀ ਹੋਈ ਆ ਐਕਸ-ਰੇ ਹੈ ਐਕਸ-ਰੇ ਕਿਹੜਾ ਡਿਗਰੀ ਹੋਰ ਮੇਰੇ ਕੋਲ ਸਾਰੀਆਂ ਰਿਪੋਰਟਾਂ ਵੀ ਮੈਡੀਕਲ ਰਿਪੋਰਟਾਂ ਤੇਰੀਆਂ ਰਿਪੋਰਟਾਂ ਵੀ ਮਿਲ ਰਹੀਆਂ ਸਾਨੂੰ ਮਹੱਲੇ 'ਚੋਂ ਸਾਡੀਆਂ ਤੇ ਰਿਪੋਰਟਾਂ ਹੈ ਹੀ ਮਾੜੀਆਂ ਸਾਰੇ ਬੰਦੇ ਹੱਥਾਂ ਨਾਲ ਮਾਣਾ ਮੋਟਰਸਾਈਕਲ ਚੁੱਕਦੇ ਦੰਦਾਂ ਨਾਲ ਚੁੱਕਦਾ ਹੀ ਇਹ ਕੁਆਲਿਟੀ ਹੈ ਚੋਰ ਦੀ ਕੁਆਲਿਟੀ ਕਾਹਦੀ ਹੈ ਲੋਕਾਂ ਦੇ ਘਰਾਂ 'ਚ ਵੜ ਕੇ ਐਲ ਸੀ ਡੀਆਂ ਲਾ ਲੈਣਾ ਤੂੰ ਤੁਸੀਂ ਸਾਡੀ ਸਿਫਾਰਿਸ਼ ਕਰੋ ਕਿ ਸਾਨੂੰ ਲੋਕਾਂ ਦੇ ਘਰਾਂ 'ਚ ਵੜ ਕੇ ਕੀ ਲਾਵਾਂ ਹਾਂ ਕੱਪੜੇ ਲਾ ਲਵਾਂ ਉਹਨਾਂ ਦੇ ਸੁੱਕਦੇ ਚਲੋ ਹੁਣ ਤੁਹਾਡੇ ਤੇ ਪਰਚਾ ਦੇਵਾਂਗੇ ਨਾ ਤੁਹਾਡਾ ਠੋਕ ਕੇ ਉਹ ਪਰਚੇ ਬੜੇ ਹੋਏ ਸਪੈਣੇ ਛੱਡ ਪਰੇ ਬੜੇ ਵੇਖੇ ਪਰਚੇ ਹਰ ਪਰਚੇ ਤੋਂ ਤੇਰੀ ਕੰਪਾਰਟ ਹੀ ਆਈ ਹੈ ਮੇਰਾ ਮਿੰਟ ਬਰੀ ਕਰੋ ਨਾ ਜੀ ਮੇਰਾ ਹਿਸਾਬ ਐਵੇਂ ਬਰੀ ਕਰੋ ਤੇਰੇ ਕੋਲ ਡਿਗਰੀ ਹੈ ਨਾ ਹਾਂ ਮੈਂ ਭਰਾਵਾ ਤੇਰੇ ਲਈ ਇਹੀ ਕਰ ਸਕਦੀ ਹਾਂ ਆ ਮੇਰੀ ਵਰਦੀ ਤੂੰ ਪਾਲਾ ਤੇਰੀ ਜਗ੍ਹਾ ਤੇ ਮੈਂ ਆ ਜਾਂਦੀ ਰਜ਼ੀਆ ਸਪਣੀ ਤੇਰੇ ਅੰਦਰੋਂ ਸੌਫਟ ਕਾਰਨਰ ਨਹੀਂ ਜਾਂਦਾ ਮੁਜਰਮਾਂ ਲਈ ਬਾਜੀ ਪਤਾ ਹੈ ਸਖਤ ਅਸੀਂ ਥਾਣੇ 'ਚ ਕੀ ਲਿਖਿਆ ਹੁੰਦਾ ਕੀ ਲਿਖਿਆ ਕਿ ਇਨਸਾਨ ਕੋਲ ਨਫ਼ਰਤ ਨਹੀਂ ਜੁਰਮ ਸੇ ਜੁਰਮ ਸੇ ਹੈ ਹਾਂ ਇਸ ਲਈ ਮੈਂ ਕਹਿੰਦਾ ਚਲੋ ਇਨਸਾਨ ਬਣ ਜਾਣ ਐ ਮੈਂ ਕੀ ਬਾਤ ਹੈ ਕੀ ਬਾਤ ਹੈ ਮੇਰੇ ਤਾਏ ਦਾ ਮੁੰਡਾ ਪਾਣਾ ਜੇ ਇਨਸਾਨ ਕੋਲੋਂ ਤੁਹਾਨੂੰ ਨਫ਼ਰਤ ਨਹੀਂ
ਜੁਰਮ ਸੇ ਬਦਤਮੀਜ਼ੀ ਨਹੀਂ ਕਰਨੀ ਬੇਟੇ ਤੈਨੂੰ ਮੈਂ ਗੱਡੀ ਚ ਪਾ ਕੇ ਲੈ ਜਾਣਾ ਤੇ ਤੇਰੇ ਨਾਲ ਬਹੁਤ ਮਾਈ ਉਹ ਇਹੀ ਚਾਹੁੰਦਾ ਹੈ ਕਸਮ ਇਹੀ ਚਾਹੁੰਦਾ ਹੈ ਕਿ ਮੈਨੂੰ ਗੱਡੀ ਚ ਪਾ ਕੇ ਲੈ ਜਾਏ ਕਿਤੇ ਲੌਂਗ ਡਰਾਈਵ ਤੇ ਉਹ ਵੀ ਇਹੀ ਚਾਹੁੰਦਾ ਔਰ ਲੌਂਗ ਡਰਾਈਵ ਪੈ ਨਹੀਂ ਥਾਣੇ ਲੈ ਕੇ ਜਾਣਾ ਉਹਨਾਂ ਨੇ ਥਾਣਾ ਵੀ ਤੇ ਬਹੁਤ ਦੂਰ ਹੈ ਲੌਂਗ ਡਰਾਈਵ ਥਾਣਾ ਇੱਥੋਂ ਬੜੀ ਦੂਰ ਹੈ ਸੱਤੂ ਕਤਲਾ ਕਿੰਨੀ ਦੂਰ ਆ ਉੱਥੇ ਜਾਣਾ ਕਿਹੜਾ ਥਾਣੇ ਸੱਤੂ ਕਤਲੇ ਸੱਤੂ ਕਤਲੇ ਇਹ ਥਾਣਾ ਪੁੱਤਰ ਬੜਾ ਮਸ਼ਹੂਰ ਆ ਸਨਾ ਹਾਂ ਸੱਤੂ ਕਤਲਾ ਬਹੁਤ ਮਸ਼ਹੂਰ ਆ ਕਦੀ ਥਾਣੇ ਗਿਆ ਹੋਵੇ ਤੈਨੂੰ ਪਤਾ ਹੋਵੇ ਨਾ ਤੁਹਾਡਾ ਮੁਸਤਕਬਲ ਹੈ ਕੋਟ ਲਖਪਤ ਜੇਲ ਬਸ ਕੋਟ ਲਖਪਤ ਤੁਹਾਡੇ ਦੋਹਾਂ ਦਾ ਦੇਖੋ ਤੁਹਾਨੂੰ ਪਤਾ ਹੀ ਨਹੀਂ ਸਾਡਾ ਮੁਸਤਕਬਲ ਕੀ ਹੈ ਓਏ ਰੇਮੋ ਲੱਗੇ ਹੁਣ ਅਰੇ ਰੇਮੋ ਭਾਈ ਨਾ ਜੀ ਭਾਈ ਨਾ ਕਹਿ ਸਕਦੀ ਆ ਨਾ ਤੁਹਾਨੂੰ ਤੁਸੀਂ ਮੇਰੇ ਤੋਂ ਵੱਡੇ ਹੀ ਹੋ ਜੀ ਜੀ ਕਿਉਂ ਨਹੀਂ ਬਹੁਤ ਵੱਡੇ ਕਾਫੀ ਵੱਡੇ ਹੋ ਬਹੁਤ ਵੱਡੇ ਤੁਸੀਂ ਤਾਂ ਜਿਹੜੇ ਟੀਵੀ ਤੇ ਕੰਮ ਕਰਦੇ ਸੀ ਉਹਨੂੰ ਚਿੱਟੇ ਨਿਕਲ ਆਏ ਨੇ ਮੈਂ ਤੁਹਾਨੂੰ ਇਹ ਦੱਸਣੀ ਕਿ ਮੈਂ ਅੱਜ ਤੱਕ ਰਿਸ਼ਵਤ ਨਹੀਂ ਲਈ ਇਹ ਪਹਿਲਾ ਦਮਾਦ ਹੈ ਜਿਹੜਾ ਸੱਸ ਤੋਂ ਵੀ 3 ਸਾਲ ਵੱਡਾ ਮੈਂ ਸਾਰੀ ਜ਼ਿੰਦਗੀ ਰਿਸ਼ਵਤ ਨਹੀਂ ਲਈ ਅੱਛਾ ਸਿਰਫ ਦਵਾਈਆਂ ਲਈਆਂ ਤਨਖਾਹ 'ਚ ਵੀ ਕੁਛ ਨਹੀਂ ਬਣਦਾ ਮੈਂ ਥਾਣੇ ਦੇ ਅੰਦਰ ਨਾ ਛੋਟੀ ਜਿਹੀ ਆਪਣੀ ਕਰਿਆਨੇ ਦੀ ਦੁਕਾਨ ਪਾਈ ਹੈ ਅੱਛਾ ਨਹੀਂ ਦੇਖੋ ਮਿਹਨਤ ਹੈ ਮਿਹਨਤ ਅੱਛੀ ਬਾਤ ਕਿਉਂਕਿ ਮੁਜਰਮ ਨੂੰ ਸਿਗਟਾ ਲੈਣ ਉੱਥੇ ਜਾਣਾ ਪੈਂਦਾ ਅੱਛਾ ਮੈਂ ਸਾਹਮਣੇ ਪਾਈ ਜੇਲ੍ਹ ਦੇ ਸਾਹਮਣੇ ਜਿੱਥੇ ਆ ਹਾਲਾਤ ਨਹੀਂ ਹੁੰਦੀ ਉਹ ਤੇ ਬਿਲਕੁਲ ਸਾਹਮਣੇ ਪਹਿਲੀ ਜੁੱਤੀ ਮਾਰ ਪਹਿਲੀ ਜੁੱਤੀ ਮਾਰ ਕੇ ਤੇ ਉਹਨੂੰ ਕਹਿੰਦੀ ਆ ਦੇਖ ਕਾਸ਼ਲਾ 1 ਨੰਬਰ ਸਿਗੜਾ ਆ ਦੇ ਸਾਹਮਣੇ ਮੈਂ ਪਾਈ ਫਿਰ ਉੱਥੇ ਮੈਂ ਰੱਖਿਆ ਹਰ ਚੀਜ਼ ਰੱਖੀ ਅੱਛਾ ਸਿਰਫ ਸਿਗਰਟ ਹੀ ਮਿਲਤੇ ਆ ਜਾਂ ਹੋਰ ਵੀ ਨਹੀਂ ਸਾਬਣ ਵੀ ਰੱਖਿਆ ਜੂਸ ਵੀ ਰੱਖਿਆ ਸ਼ੈਂਪੂ ਇਹ ਪੁੜੀਆਂ ਉੱਥੇ ਮੈਂ ਫਿਰ ਛਿੱਤਰ ਵੀ ਉੱਥੇ ਹੀ ਰੱਖਿਆ ਮੈਂ ਤੇ ਜਿਸ ਵੇਲੇ ਗਾਹਕ ਨਹੀਂ ਨਾ ਆਉਂਦਾ ਫਿਰ ਆਪਣੇ ਮੂੰਹ ਤੇ ਮਾਰਦੀ ਰਹਿੰਦੀ ਹੈ ਅੱਛਾ ਇਹ ਮੇਰੇ ਗਾਲ ਕਰਨ ਬ੍ਰੇਕਿੰਗ ਬ੍ਰੇਕਿੰਗ ਨਿਊਜ਼ ਬ੍ਰੇਕਿੰਗ ਨਿਊਜ਼ ਸਾਡੀ ਤਾਂ ਨਹੀਂ ਆ ਗਈ ਕਿਤੇ ਬ੍ਰੇਕਿੰਗ ਨਿਊਜ਼ ਦਾ ਟਾਈਮ ਹੋਇਆ ਚੋਰਾਂ ਦੀ ਆਉਣੀ ਹੈ ਹੋਰ ਕਾਦੀ ਆਉਣੀ ਸਾਡੀ ਤੀਸਰੀ ਪਾਰਟਨਰ ਆ ਗਈ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਇਹਦੇ ਵਾਸਤੇ ਮੈਂ ਚੋਰੀਆਂ ਕਰਨਾ ਇਹਦੇ ਵਾਸਤੇ ਹੈ ਇਹ ਤਾਂ ਖਾਣਾ ਚੋਰ ਹੈ ਖਾਣਾ ਚੋਰ ਹਾਂ ਇਹ ਇੱਕ ਰੈਸਟੋਰੈਂਟ ਪੇ ਖਾਣਾ ਇਸਨੇ ਚੋਰੀ ਕੀਆ ਪੁਲਿਸ ਨੇ ਇਸਕੋ ਬਹੁਤ ਮਾਰਾ ਇਹ ਗਾਣਾ ਗਾਈ ਜਾ ਰਹਾ ਥਾ ਸੁਨ ਬਾਬਾ ਸੁਨ ਸੁਨ ਬਾਬਾ ਸੁਨ ਤੇਰੇ ਚੱਦ ਕੇ ਜਾਓ ਨਾ ਆ ਚੱਲੋ ਕਈ ਮੁਜਰਮ ਦੀਵਾਨੇ ਕਰ ਦਿੱਤੇ ਆ ਮੈਂ ਇਸਕੀ ਵਜ੍ਹਾ ਸੇ ਚੋਰੀਆਂ ਕਰਤਾ ਹੂੰ ਇਸਕੀ ਵਜ੍ਹਾ ਸੇ ਜੀ ਆਪ ਕੌਣ ਹੈ ਇਹ ਵੀ ਚੋਰੀ ਆਪ ਕੌਣ ਹੈ ਮੈਂ ਫਜਰ ਅਲੀ ਫਜਰ ਅਲੀ ਸ਼ਾਮ ਮੈਂ ਸ਼ਿਕਰ ਦੁਪਹਿਰ ਓ ਬਾਜੀ ਲੋਡਾ ਵੇਲਾ ਲੋਡਾ ਵੇਲਾ ਲੋਡਾ ਵੇਲਾ ਕੌਣ ਸਾ ਹੁੰਦਾ ਹੈ ਲੋਡੇ ਵੇਲੇ ਦਾ ਨਹੀਂ ਪਤਾ ਨਹੀਂ ਨਹੀਂ ਈਵਨਿੰਗ ਆਫਟਰਨੂਨ ਹਾਂ ਅੱਜ ਅਸਰ ਸੇ ਮਗਰਬ ਕੇ ਬੀਚ ਵਾਲਾ ਜੋ ਟਾਈਮ ਹੈ ਲੋਡਾ ਵੇਲਾ ਪੇਂਡੂ ਅਸਰ ਸੇ ਮਗਰਬ ਕੇ ਬੀਚ ਵਾਲਾ ਤੂੰ ਕਿਹੜਾ ਪ੍ਰੋਫੈਸਰ ਹੈ ਛੱਡ ਦੇ ਮੈਂ ਕਿਹਾ ਤੂੰ ਵੀ ਘਰੋਂ ਖਬਰਾਂ ਪੜਨ ਆਈ ਹੈ ਜਾਂ ਵਿਹਲੀ ਹੈ ਤੂੰ ਵੀ ਆਪ ਕੌਣ ਹੈ ਸਾਂਪ ਪਕੜਤੀ ਨਹੀਂ ਇਨਕਾ ਨਾਮ ਹੈ ਸਪਨੀ ਯੇ ਸਪੈਨ ਹੈ ਆਫਿਸਰ ਯੇ ਮੇਰੇ ਵਾਲੀ ਹੈ ਮੇਰੀ ਤੁਹਾਡੀ ਡਿਊਟੀ ਮੇਰੇ ਤੇ ਨਹੀਂ ਜੀ ਜੀ आज की पहली खबर ओ जीओ कब्र से दादी का मैसेज आने पर पोता बेहोश 3 साल पहले फौत होने वाली दादी ने भेज दिया कब्र से पैगाम तदफीन के वक्त खातून के साथ उसकी तमाम अशिया को दफन किया गया जिसमें मोबाइल भी शामिल था मोबाइल कंपनी से पता चला कि अब वो नंबर किसी और को अलॉट कर दिया गया है ਪੋਤਾ ਡਰ ਗਿਆ ਹੋਗਾ ਉਹ ਨੰਬਰ ਕਿਸੇ ਹੋਰ ਕੋ ਦੇ ਦਿਆ ਕੰਪਨੀ ਨੇ ਅੱਛਾ ਉਹਨੇ ਸੁਣਿਆ ਵੀ ਮੇਰੀ ਦਾਦੀ ਦਾ ਮੈਸੇਜ ਹੈ ਨਹੀਂ ਬਾਕੀ ਚੀਜ਼ਾਂ ਵੀ ਤਾਂ ਦਾਦੀ ਦੇ ਕੋਲ ਹੀ ਆ ਨਾ ਚਲੋ ਮੋਬਾਈਲ ਨਹੀਂ ਚਲਾਉਂਦੀ ਹੋਏਗੀ ਅੰਦਰ ਉਹ ਕੀ ਰਕਸ਼ਾ ਚਲਾਉਂਦੀ ਨਹੀਂ ਬਾਕੀ ਚੀਜ਼ਾਂ ਵੀ ਉਹਦੇ ਨਾਲ ਹੀ ਦਫਨ ਕਰਤੀਆਂ ਨਾ ਉਹਦੇ ਭਾਂਡੇ ਟੀਵੀ ਤੋੜੀ ਪਈ ਐ ਚੀਜ਼ਾਂ ਨਾਲ ਦਫਨ ਕਰਨ ਦੀ ਤੇ ਦਾਦੀ ਉੱਥੇ ਵਿਚਾਰੀ ਵੇਹੀ ਆ ਜ਼ਰੂਰਤ ਕੀ ਪੜੀ ਐ ਸਾਥ ਤੋਂ ਕੋਈ ਚੀਜ਼ ਦਫਨ ਨਹੀਂ ਹੋਏਗੀ ਨਾ ਕਿ ਮੋਬਾਈਲ ਨਾਲ ਉਹ ਦਾਦੀ ਨੇ ਉੱਥੇ ਫੇਸਬੁੱਕ ਚਲਾਣੀ ਹੋਏਗੀ ਸਿਰ ਮੋਬਾਈਲ ਹੀ ਨਹੀਂ ਨਾਲ ਉਹ ਭਾਂਡੇ ਭੁੰਡੇ ਵੀ ਦਫਨ ਕੀਤੇ ਆ ਨਾ ਦਾਦੀ ਨੇ ਉਹਨੂੰ ਕਬਰ 'ਚ ਹੋਟਲ ਪਾਇਆ ਛੋਟੀਆਂ ਪਿਆਲੀਆਂ
ਬਸ ਦਾਦੀ ਤੇਰੇ ਇੰਤਜ਼ਾਰ ਚ ਉਹਨੇ ਐਸਾ ਤੇਰੇ ਲਈ ਸਾਲਣ ਬਣਾਇਆ ਨਾ ਕਿਹੜਾ ਮੌਤ ਤੋਂ ਨਹੀਂ ਘਬਰਾਈਦਾ ਇੱਕ ਦਿਨ ਸਭ ਨੇ ਜਾਣਾ ਤੈਨੂੰ ਛੱਡ ਕੇ ਆ ਜਾਣਾ ਆਪ ਜਾ ਰਹੀ ਹੈ ਫਿਰ ਆਪ ਜਾ ਰਹੀ ਹੈ ਫਿਰ ਦਾਦੀ ਕੇ ਪਾਸ ਜਾਣਾ ਹੀ ਜਾਣਾ ਤੂੰ ਨਹੀਂ ਜਾਣਾ ਤੂੰ ਸਟੇ ਲਿਆ ਚੱਲ ਗੱਡੀ ਚ ਪਾ ਇਹਨੂੰ ਖੋਤੇ ਨੂੰ ਮੈਨੂੰ ਗੱਡੀ ਚ ਪਾਈ ਜਾਣ ਡਈ ਆ ਮੇਰੇ ਬਗੈਰ ਨਹੀਂ ਚੱਲਦੀ ਚਾਬੀ ਮੈਂ ਹੋਰ ਅਗਲੀ ਖਬਰ ਕੀ ਆ ਜੀ ਆਪ ਕੀ ਖਬਰ ਆਈ ਹੈ ਜੀ ਜਾਨ ਮੇਰੀ ਕਹੋ ਕੌਣ ਜਾਨ ਕਿਸ ਕੀ ਜਾਨ ਆਪਣੇ ਘਰ ਮੇ ਮਾਂ ਬਹਿਨੇ ਨਹੀਂ ਹੈ ਨਹੀਂ ਉਹ ਸਿਆਲਕੋਟ ਗਈ ਹੈ ਉਹਦੇ ਨਾਲ ਗੁੱਸਾ ਕਰਨ ਦੀ ਤੇ ਇਹਨੂੰ ਨਹੀਂ ਕੁਛ ਕਹਿੰਦੀ ਜਿਹੜਾ ਪੂਰੀ ਦੁਨੀਆ ਨੂੰ ਕਹਿੰਦਾ ਅਸੀਂ ਜਾਨ ਜਾਨ ਰਹੇ ਬੋ ਜਾਨ ਦੇਖੀ ਉਹ ਇਤਨੇ ਸ਼ਰੀਫ ਸੇ ਮਿਰਾਸੀ ਹੈ ਮੇਰਾ ਮਤਲਬ ਹੈ My God! ਉਸ ਮਰਾਸੀ ਨੂੰ ਵੀ ਗੱਡੀ ਚ ਪਾ ਲੈ ਫੈਸਲਾਬਾਦ ਮੇ ਮਹਿਕਮਾ ਲਾਈਫ ਸਟਾਕ ਕੇ ਜ਼ੇਰੇ ਇਹਤਮਾਮ ਗਧੋਂ ਕਾ ਮੁਕਾਬਲਾ ਹੁਸਨ ਕਾ ਇਨਕਾਦ ਕੀਆ ਗਿਆ ਅਰੇ ਵਾਹ ਵਾਹ ਆਪ ਆਏ ਹਾਏ ਹਾਏ ਆਏ ਹਾਏ ਔਰ ਆਪਕੋ ਕਿਹੜੀ ਪੋਜੀਸ਼ਨ ਆਪਕੋ ਖਬਰ ਸੁਣਾਉਂ ਹੈ ਫਸਟ ਆਏ ਹਾਏ ਕੌਣ ਤਾਲੀਆਂ ਨਹੀਂ ਉੱਥੇ ਬੇਈਮਾਨੀ ਹੋਈ ਅੱਛਾ ਹਾਂ ਮੈਂ ਆਣਾ ਸੀ ਇੱਕ ਇੱਕ ਛੋਟੇ ਗਧੇ ਨੂੰ ਉਹਨਾਂ ਨੇ ਨਾ ਉਹ ਕੋ ਵਾਕਫ ਸੀ ਉਹਨਾਂ ਦਾ ਹਾਂ ਉਹਦੀ ਗੁੱਸਾ ਸੀ ਦੀ ਅਪਰੋਚ ਲੜ ਗਈ ਹਾਂ ਫਸਟ ਆਏ ਹਾਂ ਹਾਂ ਅੱਛਾ ये गधे पंजाब भर से लाए गए थे अच्छा और उनमें सबसे आगे ये थे इसलिए आपने हेयर स्टाइल चेंज किया आज कैसा लगा अच्छा पंजाब में गधे बच गए ने बहुत बच गए ने जी कोई तो शो करन दे ने ਨਹੀਂ ਮੈਨੇ ਸੁਣਿਆ ਪਿਛਲੀ ਦਫਾ ਮੁਹਿੰਮ ਚੱਲੀ ਸੀ ਸਭ ਖਾ ਗਏ ਆ ਬੱਚੇ ਓ ਨਹੀਂ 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 ਉਹ ਜਿਹੜੇ ਬੱਚੇ ਇਹਨਾਂ ਨਹੀਂ ਖਾਦਾ ਉਹਨਾਂ ਨੇ ਅੱਛਾ ਤੇ ਉੱਥੇ ਗਧਿਆਂ ਦਾ ਮੁਕਾਬਲਾ ਹੁਸਨ ਹੋਇਆ ਉੱਥੇ ਉਹਨਾਂ ਨੂੰ ਤੁਸੀਂ ਕਿਉਂ ਨਹੀਂ ਫੜਦੇ ਜਿਹੜੇ ਖੋਤੇ ਖਵਾਈ ਜਾਂਦੇ ਫੜੇ ਆ ਸੀ ਉਹਨਾਂ ਨੇ ਤੇ ਸਾਨੂੰ ਵੀ ਖਵਾਤੇ ਅੱਛਾ ਸੁਣਾ ਥਾਣੇ ਵਿੱਚ ਵੀ ਫਿਰ ਕਈ ਇਹਨਾਂ ਖਾਓ ਅਸੀਂ ਪਹਿਲੇ ਕਿਹੜਾ ਹਲਾਲ ਖਾਂਦੇ ਹਾਂ ਐਡੀ ਗੱਲ ਨਹੀਂ ਹੈਗੀ ਮੈਂ ਤਾਂ ਕਦੀ ਗੋਸ਼ਤ ਖਾਦਾ ਹੀ ਅੱਛਾ ਨਹੀਂ ਆਪਕੇ ਲਈ ਖੁਸ਼ਖਬਰੀ ਹੈ ਵੋ ਜੋ ਮੇਰੇ ਬਾਲ ਕਟੇ ਹੈ ਨਾ ਵੋ ਮੈਨੇ ਆਪਕੇ ਲਈ ਰਖਵਾ ਲਈ ਹੈ ਵੋ ਬਾਬਾ ਆਪਣੀ ਟਿੰਡ ਪੇ ਲਗਾ ਲੀਜੀਏਗਾ ਜੋਨੀ ਦੇ ਪਾਜੀ ਗੁੱਜੀ ਆਪ ਬਾਤ ਨਹੀਂ ਕਰਨੇ ਦੇਤੇ ਅੰਕਲ ਆਪ ਬਾਤ ਨਹੀਂ ਕਰਨੇ ਦੇਤੇ ਮੇਰੇ ਵਾਸਤੇ ਤੂੰ ਵਾਲ ਲਖੇ ਅੱਛਾ ਸਾਲਣ ਨਹੀਂ ਰੱਖਦੀ ਮੇਰੇ ਲਈ ਵਾਲ ਰੱਖੀ ਜਾਂਦੀ ਹੈ ਵੋ ਤਾਂ ਆਪ ਆਪਣੀ ਅੱਛਾ ਬੜੇ ਸ਼ੇਰ ਸਾਹਿਬ ਮੁਝੇ ਇਹ ਗਧਾ ਤਾਂ ਖੂਬਸੂਰਤ ਹੀ ਨਹੀਂ ਹੁੰਦਾ ਉਸਕਾ ਬੱਚਾ ਬੜਾ ਖੂਬਸੂਰਤ ਹੁੰਦਾ ਹੈ ਤਾਂ ਉਨਕਾ ਮੁਕਾਬਲਾ ਹੁਸਨ ਕਿਉਂ ਰੱਖ ਲਿਆ ਬੱਚੋ ਹਾਲਾਂਕਿ ਬੱਚਿਆਂ ਦਾ ਰੱਖਣਾ ਚਾਹੀਦਾ ਸੀ ਬੱਚੋਂ ਦਾ ਰੱਖਣਾ ਚਾਹੀਦਾ ਫਿਰ ਤੂੰ ਪਹਿਲੇ ਨੰਬਰ ਤੇ ਆਉਣਾ ਸੀ ਹਾਂ ਮੈਂ ਨਹੀਂ ਵੈਸੇ ਬਤਾਏ ਉਸਕਾ ਬੱਚਾ ਕਿਤਨਾ ਅੱਛਾ ਹੁੰਦਾ ਹੈ ਬਹੁਤ ਪਿਆਰਾ ਹੁੰਦਾ ਕੁਇਟ ਬਹੁਤ ਹੀ ਪਿਆਰਾ ਹੁੰਦਾ ਗਧੇ ਦਾ ਬੱਚਾ ਪੀਤਾ ਤਾਂ ਪਾਣੀ ਖਾਤਾ ਤਾਂ ਕਿਊਟ ਕਿਊਟ ਹੁੰਦਾ ਵੇ ਅੱਛਾ ਇਸ ਲਈ ਮੈਂ ਵੀ ਪੁਲਿਸ ਵਾਲਾ ਹੀ ਹੋ ਗਿਆ ਜੀ ਗੁਜਰਾਂਵਾਲਾ ਐਮਸੀਐਸ ਫਾਈਨਲ ਈਅਰ ਕਾ ਨੌਜਵਾਨ ਬੁਰਕਾ ਪਹਿਨ ਕਰ ਆਪਣੀ ਹੀ ਯੂਨੀਵਰਸਿਟੀ ਮੇਟਸ ਕੇ ਸਾਥ ਬੈਠਾ ਰਹਾ ਸ਼ੱਕ ਪੜਨੇ ਪਰ ਲੜਕੀਓ ਨੇ ਸ਼ੋਰ ਮਚਾ ਦਿਆ ਲੜਕਾ ਪੁਲਿਸ ਕੀ ਜ਼ੇਰੇ ਹਿਰਾਸਤ ਬਸ ਵੋ ਮੁਸ਼ਕਿਲ ਦੀ ਹੋਈ ਹੈ ਅੱਜ ਯੈਲੋ ਟੀ ਸ਼ਰਟ ਮੇ ਸੀਆਈਏ ਕੇ ਸ਼ੋਅ ਮੇ ਮੌਜੂਦ ਹੈ ਅੱਛਾ ਆਪ ਫਿਰ ਲੜਕਾ ਤਾਂ ਨਾ ਹੋਇਆ ਖਾਜਾ ਸਰਾ ਹੁਆ ਨਾ ਕਿਹੜਾ ਖਾਜਾ ਸਰਾ ਲਾ ਬੁਰਕਾ ਪਾ ਕੇ ਕੁੜੀਆਂ ਨਾਲ ਤੂੰ ਬੈਠਾ ਸੀ ਕੀ ਬਦਤਮੀਜ਼ੀ ਕੀ ਕੀਤਾ ਤੂੰ ਕਿਉਂ ਕੀਤੀ ਹਰਕਤ ਸਭ ਕੁਝ ਉਗਲਦੇ ਨੇ ਤੈਨੂੰ ਗੱਡੀ 'ਚ ਪਾ ਕੇ ਲੈ ਜਾਣਾ ਇਹਨੂੰ ਤਾਂ ਗੱਡੀ 'ਚ ਪਾ ਕੇ ਜਾਵਾਂਗਾ ਇਹਨੂੰ ਮੈਂ ਬੋਰੀ 'ਚ ਪਾ ਕੇ ਲੈ ਜਾਣਾ ਮੈਂ ਬਿੱਲੀ ਹਾਂ ਬੋਰੀ 'ਚ ਪਾ ਕੇ ਲੈ ਜਾਣਾ ਬਿੱਲੀ ਦਾ ਬੇਟਾ ਬਿੱਲੀ ਦਾ ਬੇਟਾ ਨਹੀਂ ਨਹੀਂ ਦੇਖੋ ਇਹ ਮੁੰਡੇ ਹਰਕਤਾਂ ਕਰਦੇ ਹੈ ਗੈਟਅਪ ਕਰਕੇ ਉੱਥੇ ਕੁੜੀਆਂ ਦੇ ਵਿੱਚ ਚਲ ਜਾਣਾ ਯਾਰ ਕਿਉਂ ਕਰਦੇ ਇਹੋ ਜਿਹੀ ਹਰਕਤਾਂ ਫਿਰ ਕੁੱਟ ਵੀ ਦਿਖਾਉਂਦੇ ਨੇ ਚਿੱਤਰ ਸਾਡੇ ਨੇ ਚੋਰੀਆਂ ਕਰਨ ਸਾਡੇ ਨਾਲ ਲੜੇਗਾ ਵੀ ਐਵੇਂ ਤੂੰ ਬੁਰਕਾ ਪਾ ਕੇ ਤੇ ਕੁੜੀਆਂ ਦੇ ਨਾਲ ਬਹਿ ਗਿਆ ਸਾਡੇ ਨਾਲ ਚੱਲ ਹਾਂ ਬੁਰਕਾ ਪਾ ਕੇ ਬੜਾ ਅੱਛਾ ਮਸ਼ਵਰਾ ਦੇ ਰਹੇ ਆਪ ਵਾਹ ਬਹੁਤ ਅੱਛੇ ਅਗਰ ਉਹ ਬੁਰਕਾ ਪਾਉਂਦਾ ਹੈ ਹਾਂ
ਆਸਾਨੀ ਨਾਲ ਹੋ ਸਕਦਾ ਕੰਮ ਬੁਰਕਾ ਪਾ ਕੇ ਜਿੱਥੇ ਮਰਜ਼ੀ ਵੜ ਜਾਏ ਇਹਨਾਂ ਨੂੰ ਕਿਉਂ ਨਹੀਂ ਫੜਦੇ ਇਹਨਾਂ ਨੂੰ ਤੇ ਅਸੀਂ ਫੜਿਆ ਹੋਰ ਉਹਨੂੰ ਕਿਨੇ ਫੜਿਆ ਪਕੜਾ ਗਿਆ ਉਹਨੂੰ ਹੋਰ ਮਿਸਤਰੀ ਨੇ ਫੜਿਆ ਅਸੀਂ ਫੜਿਆ ਯੂਨੀਵਰਸਿਟੀ ਦੇ ਅਮਲੇ ਨੇ ਫੜਿਆ ਖਾਲਾ ਜੀ ਪੁਲਿਸ ਨੇ ਫੜਿਆ ਪੁਲਿਸ ਦੇ ਹਵਾਲੇ ਕੀਤਾ ਫਿਰ ਅੱਛਾ ਉਹ ਝੂਠ ਬੋਲਣ ਦੀ ਨਹੀਂ ਉਹ ਕਹਿੰਦੀ ਪੁਲਿਸ ਨੇ ਹਵਾਲੇ ਕੀਤਾ ਉਹ ਝੂਠੀ ਏ ਤੇ ਉਹਨੇ ਸੱਚ ਕਿਦਣ ਬੋਲਿਆ ਇਹ ਖਬਰਾਂ ਭਰਨ ਵਾਲੀ ਹੁੰਦੀ ਝੂਠੀਆਂ ਨੇ ਆਪਨੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਮੈਂ ਤੇਰੇ ਤੇ ਨਾ ਗਲਤ ਬ੍ਰੇਕਿੰਗ ਨਿਊਜ਼ ਦਾ ਪਰਚਾ ਦੇ ਦੇਣਾ ਮੈਂ ਤੁਹਾਨੂੰ ਦੱਸ ਦਿੰਦਾ ਜ਼ਾਹਿਰ ਹੈ ਸਹੀ ਪਰਚੇ ਤਾਂ ਆਪਸੇ ਹੋਣੇ ਨਹੀਂ ਹੈ ਚਲੇ ਜੀ ਚਲੇ ਛੋੜੇ ਜੀ ਅੱਛੀ ਜੀ ਖਬਰ ਬਾਲ ਬੜੇ ਵਧੀਆ ਕਿ ਰੋਸ ਕੋ ਮੈਂ ਖਬਰ ਪੜ ਲੂੰ ਕੋ ਬਿਹਤਰੀਨ ਖਬਰ ਬਾਜੀ ਮਿਰਾਸਨ ਕੋ ਬਿਹਤਰੀਨ ਖਬਰ ਸੁਣਾਈ ਹੈ ਹਾਂ ਮੈਂ ਕਿ ਗੱਲ ਤੇ ਸੁਣਾ ਬਲਕਿ ਮੈਨੂੰ ਤਾਂ ਕੋਈ ਖੁਸ਼ੀ ਦੀ ਖਬਰ ਸੁਣਾਈ ਹੈ ਐਕਸਕਿਊਜ਼ ਮੀ ਮੇਰਾ ਮਤਲਬ ਹੈ ਮੁਬਾਰਕ ਹੋਵੇ ਤੁਸੀਂ ਫੜੇ ਗਏ ਹੋ एंटरटेनमेंट की खबर हाँ। कोई एंटरटेनिंग जी पुलिस बाजी आपने इनको खूब फेंटी लगानी है अच्छा न्यूज बाजी जी रॉस्को की कबाइली शर्त शादी के लिए बैल से लड़ना होगा जीतने वाला ही शादी का अहल होगा चले आप आ जाएं एंड पे फिर सारियां शादियां पर बैल के साथ लड़ना होगा ना हां तो आपके साथ लड़ेंगे ना इतना शादी कहने करनी है मेरे ना लड़ पवे मैं तो आप डट जाऊंगा अच्छा जी तेरे बारे तो क्या आ बैल मुझे मार ये तो सिंग टूटे बैल से नहीं बैल से कोई बचेगा तो शादी करेगा ना मर गया तो ऐ बैल नु मार देगा इंज दा ओ अगर मर गया बंदा फिर ये भी तो तशद्दद ओ ओदे नसीब मर गया तो मर गया पर रस्म है की और उसके बाद इनको देख के वो मर जाएगी हां इंशाल्लाह होगा साडे पिंड नहीं ऐसा नहीं होगा ऐसे ही होगा साडे पिंड भी मां के देख ले नहीं होगा नहीं जी मैं तो ये रिस्क नहीं ले सकती आप ट्राई कर लें कुछ भी नहीं होगा नहीं नहीं अल्लाह ना करे यकीन करें नहीं नहीं थैंक यू सो मच मैं ਇਹ ਤੇ ਯਕੀਨ ਕਰੋ ਤੇ ਆਪਣਾ ਬੁੱਲ ਫਾਈਟਿੰਗ ਵੀ ਕਰਦਾ ਰਿਹਾ ਹਾਂ ਅੱਛਾ ਹਾਂ ਜੱਟਾ ਗਾਇਤ ਤੇ ਬੈਠਾ ਹੁੰਦਾ ਸੀ ਤਾਂ ਗਾਇਤ ਤੇ ਬੈਠੇ ਹੁੰਦਾ ਬੁੱਲ ਫਾਈਟਿੰਗ ਨਹੀਂ ਕਰਦੇ ਜਿਹੜੇ ਦੌੜਦੇ ਆ ਨਾਰਮਲ ਵੇਖ ਅੱਗੇ ਸਪਨੀ ਵੀ ਆ ਸਪਨੀ ਪਹਿਲੇ ਮਦਾਰੀ ਨਾਲ ਜਾਂਦੀ ਰਹੀ ਅੱਛਾ ਹਾਂ ਉਹ ਡੁਗੜੂ ਕੀ ਥੱਲੇ ਰੱਖਦਾ ਸੀ ਨਾ ਚਾਰੋਂ ਪੈਰ ਉੱਤੇ ਰੱਖ ਕੇ ਖੜੋ ਜਾਂਦੀ ਸੀ ਅੰਗਰ ਕੋਈ ਮਸਲਾ ਨਹੀਂ ਤੋ ਪਹਿਲੇ ਮੈਂ ਮਦਾਰੀ ਨਹੀਂ ਜਾਣੀ ਆ ਫਾਈਟ 'ਤੇ ਆਪਣਾ ਸਾਰਾ ਜ਼ੋਰ ਆਪਣੀ ਟਿੰਡ 'ਤੇ ਲਗਾਤੇ ਹਾਂ वे तू नहाउण लग्या ना सिर ते शॉपर चढ़ा लिया कर तेरी अकल च पानी पै जाना वाह जी कोई और खबर सीआईए न्यूज़ से अब तक के लिए इतना ही मिलेंगे अगले बुलेटिन में वेट करना मैं आ रहा हूं ए मेरा इंतजार वेट करना हेलो ਇੰਨੀਆਂ ਖਬਰਾਂ ਦੀ ਖਾਤਰ ਡੇਢ ਘੰਟਾ ਮੇਕਅਪ ਕਰਦੀ ਹਾਂ ਇੰਨੀਆਂ ਖਬਰਾਂ ਦੀ ਖਾਤਰ ਬੰਦਾ ਕੀ ਕੀ ਪੈਂਦਾ ਮੈਨੂੰ ਤੂੰ ਦੱਸ ਤੂੰ ਚੋਰੀਆਂ ਕਿਉਂ ਕਰਨਾ ਦੇਖੋ ਮੇਰੀ ਮਜਬੂਰੀ ਮੈਨੂੰ ਨੌਕਰੀ ਨਹੀਂ ਮਿਲਦੀ ਜਦ ਤੱਕ ਮੈਨੂੰ ਨੌਕਰੀ ਨਹੀਂ ਮਿਲੇਗੀ ਮੈਂ ਚੋਰੀਆਂ ਕਰਾਂ ਅੱਜ ਤੁਸੀਂ ਨੌਕਰੀ ਤੂੰ ਚੋਰੀਆਂ ਕਿਉਂ ਕਰਨਾ ਘਰ ਵਸਾਉਣ ਲਈ ਘਰ ਵਸਾਉਣ ਘਰ ਵਸਾਉਣੇ ਕੇ ਚੋਰੀਆਂ ਸੇ ਘਰ ਬਸਤੇ ਹਨ ਹਾਂ ਨਹੀਂ ਬਸਤੇ ਤੇਰਾ ਘਰ ਕੋਈ ਘਰ ਆ ਜਾਏ ਉਹ ਮੈਨੂੰ ਆ ਕੇ ਸਮਝਾਵੇ ਹਾਂ ਮੈਂ ਚੋਰੀਆਂ ਛੱਡ ਦੇ ਹਾਂ ਵੇ ਜਿਹੋ ਜਿਹਾ ਤੇਰਾ ਸਿਰ ਹੋ ਗਿਆ ਹੁਣ ਤੇਰਾ ਵਿਆਹ ਨਹੀਂ ਹੋਣਾ ਤੇਰੀ ਕੁਰਾਂਦਾਜ਼ੀ ਹੋਣੀ ਹੈ अच्छे तरीके ना समझा देंगे हवालात चल के मैनू ते भाभी ते भैन समझा देने मैं छड़ देंगे केड़ी भाभी रे कोई भी भैन दी शादी जिथे होनी है चलो बस हां तेनू तेरी भाभी समझा देवे हां मैनू मेरी नो समझा दे तू ऐस कर अपना नंबर मैनू दे दे जेड़ा चलदा होवे क्यों तेनू मैं वक्फे वक्फे ना समझाउंदी रहंगी लिखो 0300 पूरा आ पूरा 0300 पूरा 300 ਤੁਹਾਡੇ ਕੋਲ 150 ਕੌਣ ਹੈ 300 300 ਅੱਗੇ 420 ਫਿਰ 420 ਫਿਰ 420 ਫਿਰ 420 ਇਹ ਨੰਬਰ ਨਹੀਂ ਇਹ ਤਾਂ ਫੇ ਸਿੱਧੀ ਸਿੱਧੀ 420 ਆ ਛੱਡ ਦੇ ਵੇ ਚੱਲ ਤੂੰ ਆਪਣਾ ਨੰਬਰ ਦੇ ਮੈਨੂੰ ਤੇ ਐ ਆਖਿਰ ਉਹ ਮੌਕਾ ਆ ਹੀ ਗਿਆ 0346 0346